जय गुरदेव, जय भीम, जय वाल्मीकि। आओ कौम दी सोच विच तुहाडा स्वागत है आजाद टीवी वालों। तो हरेक वीरवार की तरह तुहाडे रूबरू हो रहे हैं। सतगुरु दास महाराज का उठ आसरा लैके प्रोग्राम की शुरुआत करते हैं। असीं उन्हां दा भी धन्नवाद करते चलीए जिन्हां ने सानू दो हफ्तिया तो पहला स्टार्टिंग तो उन्होंने सानू मदद भेजी हुई है। लेट सोन मैमी जी, बीबी सत्या मैमी जी बैडफोर्ड वाले, जिन्होंने साढ़े एक महीने का जो अगले हफ्ते तक उन्होंने सतगुरुद्वारे गुरपुरा तक उन्होंने आशीर्वाद साढ़े भेज सू भेजा है। तो असं भी सतगुरुदास महाराज के चरणों से यही अरदास करते हैं कि उस परिवार उत्ते भी इस तरह अपना आशीर्वाद बनाई रखन महापुरश। तो नाल दी नाल उस तो बाद साढ़े बलवीर क्लेर जी साउथ हाल वाले एक महीने का जो सानू प्यार भेज रहे हैं, असी उस परिवार का फैमिली का भी धन्यवाद करते हैं। साडा मकसद किसी दी भावना ठेस पहुँचाना नहीं, साडा मकसद है समाज में हो रही गतिविधियां तुहाडे तक पहुँचाना। तो आओ असी हरेक वीरवार की तरह जिस तरह पहले गीत सुनते हैं, उस तो बाद साढ़े मेहमान हैं जो उन्होंने इंट्रोडक्शन करावांगा। आओ गीत सुनिए जी। रजनीश बीबी जी, रजनीश कुमारी सिंगर भी हैं, कंपोजर भी हैं, तो वो आप एक्टिंग भी करते हैं। तो इस तरह के साडे परिवारों के भारत देश दी लड़कियां जिहड़ी साडे समाज दी लड़कियां हैं, तो उन्होंने भी इस तरह अगे आना चाहिए है जिस तरह बीबी अगे आई है। असी इस परिवार का, राजकुमार दाता, इस बीबी का बहुत बहुत धन्यवाद करते हैं जिन्होंने अपना गीत भेज के सानू माण बख्शिया। तो असी फिर इस परिवार का धन्यवाद करते हैं कि सतगुरुदास महाराज इन्हां दी आवाज़ नूं बुलंद करन। तो असी हुण अपने गैसट जो आए हैं रविंदर चौहान जी, जय गुरदेव, जय भीम जी, धन गुरदेव। तो उन्होंने नाल साडे कोल भारत देश की धरती तो साडे मेहमान आए हुए हैं अरविंद कुमार जी यूपी तो अंबेडकर नगर तो, जिहड़े BA MA MPhil जवाहर लाल नहरू यूनीवर्सिटी चों करके आए हैं। तो फॉर्मल गेस्ट प्रोफेसर हैं दिल्ली यूनीवर्सिटी के विच, ते इस वेले PhD इंग्लैंड की धरती ते करन आए हुए हैं। असी उन्होंने तुहाडे रूबरू करते हैं। तो जय गुरुदेव, जय भीम जी। जय गुरुदेव, जय भीम। हाँ जी चौहान जी, जिहड़ा तुसीं गीत सुनिया मैं कंछी नूं जाणा, तो तुसी क्योंकि सतगुरुदास महाराज गुरपुरब आ रहा 19 फरवरी नूं जो बड़ी धूमधाम नाल मनाया जा रहा, तुसी की कहना चाहुंदे हो? सब तो पहला तो सारे भैणां भराउ नूं जय गुरदेव, धन गुरदेव। थोड़ा जिहा वक्वा होया कि मैनूं इंडिया जाना पिया जी, इहदे विच ओह बीबी ने बड़ी स्पिरिट दिखाई मैं कंची नूं जाणा, ये होनी चाहिए आ। हर एक इंसान का एक फर्ज आता है, एक सांस सब के हिस्से से हर पल कट जाती है, कोई जी लेता है जिंदगी किसी की कट जाती है। जीना जिंदगी है जदों असी श्रद्धा प्रेम दे नाल जिथे साडा कोई लगन लगी हुई है उहदे नाल प्रेम प्यार दे नाल श्रद्धा नाल ला के अपना जीवन कटदे आ। जीवन का मकसद यही आ, क्योंकि इस तो परे हट के क्यों कंछी नूं असी क्यों जा रहे हैं? कंछी उत्थे कोई इहो जिहा मेला नहीं जां कंछी कोई इहो गल नहीं, उत्थे इक साडी श्रद्धा बनी हुई आ। साडे गुरुआं दा उत्थे जन्मदिन होया, असी उस प्रेम दे नाल जा रहे हैं। जदों ओह प्रेम साडे दिल दिमाग दे विच लगा रहेगा, गुरबिन घोर अंधार, गुरबिन समझ ना आवे, गुरबिन सुरत ना सिद्ध, गुरबिन मुक्त ना पावे, क्योंकि साडे गुरु सन। वह गुरुआं ने सानू एक सोझी दित्ती, सानू एक मत दित्ती कि उहदे नाल ही असी चल सकदे, क्योंकि जिन्ना चिर साडी दिलों श्रद्धा, असी एक शायद मेरे भैन भरा मैनू गलत ना समझ लैन, असी एक मेले के तौर पर यहोजे माहौल ना बना लीए, साडे अंदर जिहड़ी उन्होंने एक जिहड़ी सानू एक लगन दिती है, सानू एक फिलोसफी दिती है कि इस तरीके सतसंगत मिल रही है माधो जैसे मध बखीरा। किसने कहा सर झुकाने से नवाज तो अदा हो सकती है, सर झुकाने से नवाज तो अदा हो सकती है, लेकिन इबादत के लिए दिल झुकाने पड़ते हैं। क्योंकि इबादत जो साड़ी इबादत यही है, अं जो सतगुरु के चरणों के जा रहे हैं, सतगुरु के चरणों में श्रद्धा से फुल चढ़ाए हैं, असी काम भी छड़ रहे हैं, बच्चे वाल भी छड़ रहे हैं, साड़ी जिहड़ी श्रद्धा और सतगुरु ने जिहड़ा सानू मैसेज दिता, सतगुरु ने सानू जिहड़ा पैगाम दिता उन्हों लैके अगे चलीए, क्योंकि उन्हें जिस सत्संगत मिल रही है मतलब जैसे मतलब असी इकट्ठे होके जिथे भी भाईचारे नूं असी बढ़ाना है, भाईचारे नूं अगे लैके जाना, वह साड़ी स्पिरिट होनी चाहिए है। क्योंकि अज साड़ी इस करके मेरे भैने भरा ये मैनू गलत ना समझना, जो सतगुर पातशाह दी सतगुर महाराज दी सानू एक देन सी,
ਅਸੀਂ ਦੇਣ ਤੋਂ ਕਿਤੇ ਪਰੇ ਨਾ ਹਟ ਜਾਈਏ, ਅਸੀਂ ਸ਼ਰਧਾ ਨੂੰ ਲੈ ਕੇ ਅੱਗੇ ਚੱਲੀਏ। ਜਿਹੜਾ ਉਹਨਾਂ ਦਾ ਜਨਮਦਿਨ ਹੈ ਉਹਨੂੰ ਬੜੇ ਖੁਸ਼ੀਆਂ ਨਾਲ ਮਨਾਈਏ, ਉਸ ਜਨਮ ਤੋਂ ਅਸੀਂ ਕੁਛ ਸਿੱਖੇ, ਆਪਣਾ ਜਿਹੜਾ ਜੀਵਨ ਦਾ ਲਾਹਾ ਲੈ ਕੇ ਆਪਣੇ ਜੀਵਨ ਨੂੰ ਵਧੀਆ ਤਰੀਕੇ ਨਾਲ ਭੈਣ ਭਰਾਵਾਂ ਦੇ ਨਾਲ ਰਲ ਮਿਲ ਕੇ ਜੋ ਸਤਿਗੁਰੂ ਨੇ ਮੈਸੇਜ ਦਿੱਤਾ ਉਹਨੂੰ ਲੈ ਕੇ ਅੱਗੇ ਵੱਧਦੇ ਜਾਈਏ। ਧੰਨਵਾਦ ਜੀ ਚੌਹਾਨ ਜੀ, ਜਿਨ੍ਹਾਂ ਨੇ ਬੜੇ ਵਿਸਤਾਰ ਦੇ ਵਿੱਚ ਸਤਿਗੁਰੂ ਦਾਸ ਮਹਾਰਾਜ ਦੀ ਜੋ ਮਹਿਮਾ ਹੈ, ਜੋ ਬਨਾਰਸ ਕਾਂਛੀ ਦੇ ਵਿੱਚ ਸਤਿਗੁਰੂ ਪ੍ਰਗਟ ਹੋਏ ਆ, ਅਤੇ ਉਸ ਧਰਤੀ ਦੀ ਤੋਂ ਸਾਡੇ ਕੋਲ ਜੋ ਨੌਜਵਾਨ ਆਇਆ ਹੈ ਅਰਵਿੰਦ ਕੁਮਾਰ ਜੀ, ਉਸ ਧਰਤੀ ਤੋਂ ਆਇਆ ਹੈ ਬਾਬਾ ਸਾਹਿਬ ਅੰਬੇਡਕਰ ਜਿਹੜਾ ਨਗਰ ਆ ਯੂਪੀ ਦੇ ਵਿੱਚ, ਉੱਥੋਂ ਆਏ ਹਨ, ਅਤੇ ਉਹਨਾਂ ਨੇ ਵੀ ਉਹ ਜਗ੍ਹਾ ਦੇਖੀ ਹੈ। ਉਹ ਆਪਣੇ ਵਿਊ ਆ ਜੋ ਆਪਣੇ ਤੌਰ 'ਤੇ ਖੁੱਲ੍ਹ ਕੇ ਦੱਸਣਗੇ ਕਿ ਸਤਿਗੁਰੂ ਦਾਸ ਮਹਾਰਾਜ ਦਾ ਜੋ, ਅਰਵਿੰਦ ਜੀ ਤੁਸੀਂ ਕੀ ਕਹਿਣਾ ਚਾਹੁੰਦੇ, ਆਪਣੇ ਜੋ ਤੁਹਾਡੇ ਅੰਦਰ ਫੀਲਿੰਗਸ ਆ ਗੁਰੂਆਂ ਦੇ ਬਾਰੇ, ਜਾਂ ਜੋ ਯੂਪੀ ਦੇ ਵਿੱਚ ਅੱਜ ਕੱਲ੍ਹ ਹੋ ਰਿਹਾ ਸਤਿਗੁਰੂ ਦਾਸ ਮਹਾਰਾਜ ਦੇ ਗੁਰਪੁਰਬ ਦੀ, ਤੁਸੀਂ ਹਾਂ ਲੋਕਾਂ ਨੂੰ ਪਬਲਿਕ ਲਿਆਓ ਜੀ। ਹਾਂਜੀ, ਧੰਨਵਾਦ ਆਪਕੋ। ਸਭਸੇ ਪਹਿਲੇ ਮੈਂ ਸਤਿਗੁਰੂ ਰਵਿਦਾਸ ਜੀ ਕੇ ਜਨਮ ਦਿਨ ਪਰ ਪੂਰੀ ਦੁਨੀਆ ਭਰ ਮੇ ਬਸੇ ਉਨਕੇ ਅਨੁਯਾਇਓਂ ਕਾ ਕੋ ਕਾ ਇਸਤਕਬਾਲ ਕਰਤਾ ਹੂੰ, ਸਵਾਗਤ ਕਰਤਾ ਹੂੰ, ਔਰ ਉਸਕੇ ਜਨਮ ਦਿਨ ਕੀ ਬਧਾਈ ਦੇਤਾ ਹੂੰ ਆਪਣੀ ਤਰਫ ਸੇ। ਸਤਿਗੁਰੂ ਰਵਿਦਾਸ ਜੀ ਕਾ ਜੋ ਪੂਰਾ ਜੋ ਹਮਾਰਾ ਸਮਾਜਿਕ ਅੰਦੋਲਨ ਹੈ, ਅੰਬੇਡਕਰਵਾਦੀ ਅੰਦੋਲਨ ਹੈ, ਉਸਮੇ ਬਹੁਤ ਬੜਾ ਯੋਗਦਾਨ ਹੈ। ਉਹ ਇੱਕ ਤਰੀਕੇ ਸੇ ਅੰਬੇਡਕਰਵਾਦੀ ਅੰਦੋਲਨ ਕੇ ਕੀ ਸਪਿਰਿਟ ਹੈ, ਉਸਕੋ ਬਹੁਤ ਨਏ ਤਰੀਕੇ ਕਾ ਇੱਕ ਜੀਵਨ ਦੇਤੇ ਹੈ। ਇਸਕੋ ਸਮਝਨੇ ਕੇ ਲੀਏ ਹਮੇਂ ਇਹ ਦੇਖਣਾ ਚਾਹੀਏ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇੱਕ ਕਿਤਾਬ ਲਿਖੀ ਥੀ, ਹੂ ਵਰ ਅਨਟਚੇਬਲਸ, ਉਹ 1942 ਕੇ ਆਸ ਪਾਸ ਲਿਖੇ ਥੇ ਔਰ 46 ਮੇਂ ਉਹ ਪਬਲਿਸ਼ ਹੋਈ ਥੀ। ਉਸ ਕਿਤਾਬ ਕੋ ਬਾਬਾ ਸਾਹਿਬ ਨੇ ਸਤਿਗੁਰੂ ਰਵਿਦਾਸ ਜੀ ਕੋ ਔਰ ਚੋਖਾ ਮੇਲਾ ਮੇਲਾ ਕੋ ਇਹ ਸਮਰਪਿਤ ਕੀਆ ਥਾ। ਸੋ ਇਹ ਇੱਕ ਮੈਂ ਸੂਚਨਾ ਦਰਸ਼ਕੋ ਕੋ ਦੇਣਾ ਚਾਹਤਾ ਹੂੰ। ਅਗਰ ਆਪ ਹਮ ਦੇਖੇਂਗੇ ਜੋ ਹਮਾਰੇ ਸਮਾਜਿਕ ਸੁਧਾਰਕ ਆਏ, ਅਲੱਗ ਅਲੱਗ ਸਮਾਜਿਕ ਸੁਧਾਰਕ, ਵੋ ਲੋਕ ਜੋ ਹੈ ਕਿਸੀ ਨਾ ਕਿਸੀ ਤਰੀਕੇ ਸੇ ਜੋ ਹਮਾਰੇ ਗੁਰੂਓਂ ਕੀ ਪਰੰਪਰਾ ਰਹੀ, ਜੋ ਮੱਧਕਾਲੀਨ ਸਮਾਜ ਮੇਂ ਮੱਧਕਾਲੀਨ ਸਮੇਂ ਮੇਂ 1913 ਕੇ ਆਸ ਪਾਸ ਸੇ ਸ਼ੁਰੂ ਹੋਈ, ਉਸ ਪਰੰਪਰਾ ਸੇ ਅਲੱਗ ਅਲੱਗ ਲੋਕ ਜੋ ਹੈ ਉਸਸੇ ਸੰਬੰਧ ਰੱਖਦੇ ਥੇ। ਜੈਸੇ ਬਾਬਾ ਸਾਹਿਬ ਕਾ ਖੁਦ ਪਰਿਵਾਰ ਜੋ ਹੈ, ਕਹਾ ਜਾਤਾ ਹੈ ਕਬੀਰਪੰਥੀ ਥੇ, ਪਿਤਾ ਜੀ ਉਨਕੇ ਕਬੀਰਪੰਥੀ ਥੇ, ਲੇਕਿਨ ਤੋ ਮੀਨਸ ਕਬੀਰਪੰਥ ਔਰ ਸਤਿਗੁਰੂ ਰਵਿਦਾਸ ਕਾ ਆੰਦੋਲਨ ਇੱਕ ਬਹੁਤ ਹੀ ਮੀਨਸ ਇੱਕ ਦੂਸਰੇ ਸੇ ਜੁੜਾ ਹੁਆ ਥਾ। ਵੋ ਕੋਈ ਅਲੱਗ ਅੰਦੋਲਨ ਨਹੀਂ ਹੈ, ਇਹ ਬਲਕਿ ਇੱਕ ਹੀ ਅੰਦੋਲਨ ਹੈ। ਉਹ ਇੱਕ ਟ੍ਰੇਡੀਸ਼ਨ ਕੇ ਹੈ, ਇੱਕ ਫੈਮਿਲੀ ਕੇ ਹੈ, ਉਸਕੋ ਹਮ ਕਹਿ ਸਕਤੇ ਹੈ। ਜਿਸਕੀ ਅਗਰ ਹਮ ਥੋੜ੍ਹਾ ਸਾ ਆਗੇ ਆਪਣੀ ਬਾਤਚੀਤ ਮੇਂ ਇਸਕੋ ਰੱਖੇਂਗੇ, ਅਭੀ ਉੱਤਰ ਪ੍ਰਦੇਸ਼ ਮੇਂ ਐਸਾ ਹੋ ਰਹਾ ਹੈ ਕਿ ਵਹਾਂ ਜੋ ਹੈ ਜੋ ਸਤਿਗੁਰੂ ਰਵਿਦਾਸ ਜੀ ਕੇ ਮੰਦਿਰ ਬਣ ਰਹੇ ਹੈ, ਵਹਾਂ ਬਾਬਾ ਸਾਹਿਬ ਕੀ ਵੀ ਮੂਰਤੀਆਂ ਲਗਾਈ ਜਾ ਰਹੀ ਹੈ, ਵਹਾਂ ਸਤਿਗੁਰੂ ਕਬੀਰ ਕੀ ਵੀ ਮੂਰਤੀਆਂ ਲਗਾਈ ਜਾ ਰਹੀ ਹੈ, ਤੋ ਇਹ ਇੱਕ ਨਏ ਤਰੀਕੇ ਕਾ ਹਾਂ ਨਏ ਤਰੀਕੇ ਕਾ ਆੰਦੋਲਨ ਹੈ। ਔਰ ਢੇਰ ਸਾਰੇ ਜੋ ਹਮਾਰੇ ਮਹਾਪੁਰਸ਼ ਹੈ ਉਨਕੋ ਉਨਕੇ ਸਾਥ ਰੱਖ ਕੇ ਦੇਖਣੇ ਕੀ ਕੋਸ਼ਿਸ਼ ਕੀ ਜਾ ਰਹੀ ਹੈ। ਧੰਨਵਾਦ ਜੀ ਅਰਵਿੰਦ ਜੀ, ਅਤੇ ਉਹਨਾਂ ਨੇ ਆਪਣੇ ਜੋ ਵਿਊ ਹਨ ਉਹਨਾਂ ਨੇ ਦੱਸਿਆ ਕਿ ਜਦੋਂ ਬਾਬਾ ਸਾਹਿਬ ਨੇ ਜਿਹੜੀ ਆਪਣੀ ਬੁੱਕ ਲਿਖੀ ਸੀ ਉਹ ਸਤਿਗੁਰੂ ਦਾਸ ਮਹਾਰਾਜ ਨੂੰ ਚੋਖਮਲ ਜੀ ਨੂੰ ਉਹਨਾਂ ਨੇ ਭੇਂਟ ਕੀਤੀ ਸੀ। ਅਤੇ ਅੱਜ ਮੈਂ ਜਦੋਂ ਇਹਨਾਂ ਨੇ ਗੱਲ ਕੀਤੀ ਮੇਰੇ ਦਿਮਾਗ 'ਚ, ਸੋਰੀ ਮੈਂ ਭੁੱਲ ਗਿਆ ਸੀ ਕਿ ਅੱਜ ਮਾਤਾ ਰਾਮਾਬਾਈ ਅੰਬੇਡਕਰ ਜੀ ਦਾ ਜਨਮ ਦਿਨ ਹੈ, 7/2/1898 ਉਹਨਾਂ ਦਾ ਜਿਹੜਾ ਜਨਮ ਤਰੀਕ ਹੈ, ਅਤੇ ਅਸੀਂ ਉਹਨਾਂ ਦੇ ਜਨਮ ਦਿਨ ਦੀ ਵੀ ਸਾਰੇ ਸੰਸਾਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਰਾਮਾਬਾਈ ਅੰਬੇਡਕਰ ਜੀ ਉਹਨਾਂ ਨੇ ਬਾਬਾ ਸਾਹਿਬ ਦਾ ਜਿਹੜਾ ਕਾਰਵਾ ਸੀ ਜਾਂ ਮਿਸ਼ਨ ਸੀ ਬਾਬਾ ਸਾਹਿਬ ਨੂੰ ਐਜੂਕੇਸ਼ਨ ਤੋਂ ਲੈ ਕੇ ਜਿੱਥੇ ਤੱਕ ਵੀ ਉਹ ਗਏ, ਅਮਰੀਕਾ, ਕਨੇਡਾ ਜਾਂ ਇੰਗਲੈਂਡ ਜਾਂ ਲੰਡਨ, ਕੋਲੰਬੀਆ ਯੂਨੀਵਰਸਿਟੀ ਗਏ, ਇੰਗਲੈਂਡ 'ਚ ਆਏ ਆ, ਜਿੰਨੀ ਪੜ੍ਹਾਈ ਕਰਨ ਆਇਆ ਉਹ ਸਾਡੀ ਮਾਤਾ ਜਿਹੜੀ ਹੈ ਰਾਮਾਬਾਈ ਜੀ ਦਾ ਬਹੁਤ ਵੱਡਾ ਯੋਗਦਾਨ ਸੀ। ਉਹਨਾਂ ਨੇ ਜਿੰਨਾ ਵੀ ਮਿਸ਼ਨ ਜਿਹੜਾ ਸੀ ਸਾਡੇ ਭਾਰਤ ਦੇਸ਼ ਦੇ ਵਿੱਚ ਬਾਬਾ ਸਾਹਿਬ ਦਾ ਜਿਹੜਾ ਮਿਸ਼ਨ ਸੀ, ਅਗਰ ਜੇ ਉਹ ਮਾਤਾ ਰਾਮਾਬਾਈ ਨਾ ਹੁੰਦੇ, ਉਹਨਾਂ ਦਾ ਸਾਥ ਨਾ ਦਿੰਦੇ, ਹੋ ਸਕਦੇ ਕਿ ਬਾਬਾ ਸਾਹਿਬ ਉਸ ਦੇ ਵਿੱਚ ਕਾਮਯਾਬ ਨਾ ਹੁੰਦੇ। ਲੇਕਿਨ ਉਹਨਾਂ ਦੀ ਦੇਣ, ਗਰੀਬੀ ਰੇਖਾ ਤੋਂ ਥੱਲੇ ਰਹਿ ਕੇ ਉਹਨਾਂ ਨੇ ਬਾਬਾ ਸਾਹਿਬ ਦਾ ਸਾਥ ਦਿੱਤਾ। ਅਸੀਂ ਅੱਜ ਉਹਨਾਂ ਦੇ ਜਨਮਦਿਨ 'ਤੇ ਵੀ ਸਭ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਇਸ ਤਰ੍ਹਾਂ ਦੇ ਸਾਡੇ ਮਹਾਂਪੁਰਸ਼, ਸਾਡੇ ਕ੍ਰਾਂਤੀਕਾਰੀ ਜੋ ਲੀਡਰ ਵੀ ਆਉਂਦੇ ਹਨ, ਸਮਾਜਿਕ ਸੇਵਕ ਆਉਂਦੇ ਹਨ, ਸਾਡੇ ਜਿਹੜੇ ਗਦਰੀ ਬਾਬਾ ਆਉਂਦੇ ਹਨ, ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਸਾਰਿਆਂ ਨੂੰ ਮਾਣ ਸਨਮਾਨ ਦੇਈਏ।
ਜਦੋਂ ਵੀ ਸਾਡੇ ਭਾਰਤ ਦੇਸ਼ ਤੋਂ ਕੋਈ ਵੀ ਧਰਤੀ ਤੋਂ ਕੋਈ ਆਉਂਦਾ ਹੈ, ਚਾਹੇ ਉਹ ਸਾਡਾ ਨੌਜਵਾਨ ਹੋਵੇ, ਚਾਹੇ ਸਾਧੂ ਸੰਤ ਸਮਾਜ ਹੋਵੇ, ਚਾਹੇ ਵੀ ਕੋਈ ਕਲਾਕਾਰ ਹੋਵੇ, ਅਸੀਂ ਉਸ ਦਾ ਵੀ ਅਸੀਂ ਮਾਣ ਸਨਮਾਨ ਕਰਦੇ ਹਾਂ। ਇਸੇ ਤਰ੍ਹਾਂ ਸ਼੍ਰੀ ਗੁਰਦਾਸ ਸਭਾ ਬਰਗਾਮੋ ਵਾਲੇ ਕੁਲਵਿੰਦਰ ਜੀ ਪ੍ਰਧਾਨ ਜੀ ਹੋਣਾਂ ਨੇ ਸੂਚਨਾ ਦਿੱਤੀ ਆ ਕਿ 27 ਅਪ੍ਰੈਲ ਸ਼ਨਿਚਰਵਾਰ ਨੂੰ ਉਹਨਾਂ ਦੇ ਨਗਰ ਕੀਰਤਨ ਕੀਤਾ ਜਾ ਰਿਹਾ, ਜਿਸ ਤਰ੍ਹਾਂ ਕਾਫੀ ਚਿਰਾਂ ਤੋਂ ਉੱਥੇ ਨਗਰ ਕੀਰਤਨ ਦੀ ਪਰੰਪਰਾ ਚਲਾਈ ਹੋਈ ਆ ਉਹਨਾਂ ਨੇ, ਅਤੇ ਉਹਨਾਂ ਨੇ ਸੱਦਾ ਪੱਤਰ ਦਿੱਤਾ 27 ਅਪ੍ਰੈਲ ਸ਼ਨਿਚਰਵਾਰ ਨੂੰ ਨਗਰ ਕੀਰਤਨ ਅਤੇ 28 ਅਪ੍ਰੈਲ ਐਤਵਾਰ ਵਾਲੇ ਦਿਨ ਗੁਰਪੁਰਬ ਆ ਜਿਹੜੇ ਬੜੇ ਧੂਮਧਾਮ ਨਾਲ ਮਨਾਏ ਜਾਂਦੇ ਹਨ। ਉਹਨਾਂ ਨੇ ਇਹ ਆਪਣਾ ਸੱਦਾ ਪੱਤਰ ਸਾਰਿਆਂ ਨੂੰ ਦਿੱਤਾ ਵੇ, ਸਾਡਾ ਵੀ ਫਰਜ਼ ਬਣਦਾ ਹੈ ਉਹਨਾਂ ਮੌਕੇ 'ਤੇ ਪਹੁੰਚਣਾ ਚਾਹੀਦਾ ਹੈ। ਬਾਕੀ ਸਾਡੇ ਚੌਹਾਨ ਜੀ ਇੰਡੀਆ ਤੋਂ ਆਏ ਹਨ, ਅਸੀਂ ਚੌਹਾਨ ਜੀ ਹੁਣਾਂ ਵੱਲ ਚੱਲਾਂਗੇ ਕਿ ਸਤਿਗੁਰੂ ਦਾਸ ਮਹਾਰਾਜ ਦਾ ਮਿਸ਼ਨ ਔਰ ਸਾਡੇ ਸਾਧੂ ਸਮਾਜ, ਸਾਡੇ ਜਿੰਨੇ ਵੀ ਮਹਾਂਪੁਰਸ਼ ਭਾਰਤ ਦੇਸ਼ ਦੀ ਧਰਤੀ 'ਤੇ ਹੋਏ ਆ ਕਿ ਤੁਸੀਂ ਉੱਥੇ ਵਾਰ ਵਾਰ ਜਾਂਦੇ ਆ ਹੋ ਕੇ ਆਉਂਦੇ ਆ ਔਰ ਤੁਸੀਂ ਸਾਧੂ ਸੰਤਾਂ ਸਮਾਜ ਦੇ ਵਿੱਚ ਵੀ ਵਿਚਰਦੇ ਹੋ, ਤੁਸੀਂ ਉੱਥੇ ਕੀ ਦੇਖ ਕੇ, ਕਿੱਦਾਂ ਦਾ ਮਾਹੌਲ ਹੈ ਅੱਜ ਕੱਲ੍ਹ? ਦੇਖੋ ਜੀ, ਜਿਹੜਾ ਤੁਸੀਂ ਇੱਕ ਸਵਾਲ ਪੁੱਛਿਆ ਉਹ ਇੱਕ ਮੇਰੇ ਇੱਕ ਇੱਕ ਜੀਵਨ ਦੀ ਆਪਣੀ ਹੰਡਾਈ ਹੋਈ ਕਹਾਣੀ ਹੈ ਜੀ। ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨਹੀਂ, ਕਿਉਂਕਿ ਇਹਨਾਂ ਪੋਲੀਟੀਕਲ ਬੰਦੇ ਹਨ ਜਾਂ ਸਾਡੇ ਹੋਰ ਸੱਜਣ ਮਿੱਤਰ ਹਨ, ਸਾਡਾ ਜਿਹੜਾ ਭਾਈਚਾਰਾ ਹੈ ਉਹਦੇ ਬਾਰੇ ਸ਼ਾਇਦ ਕੋਈ ਪੋਲੀਟੀਕਲ ਪਾਰਟੀ ਇਸ ਵੇਲੇ, ਜੋ ਮੈਂ ਗੱਲ ਕਹਿਣੀ ਚਾਹੁੰਦਾ ਨਾ ਜੀ, ਕੋਈ ਪੋਲੀਟੀਕਲ ਪਾਰਟੀ ਇਹ ਨਾ ਕਹੇ ਵੀ ਮੈਂ ਕਿਸੇ ਸਾਈਡ ਲੈ ਰਿਹਾ ਜਾਂ ਕਿਸੇ ਗੱਲ ਕਰ ਰਿਹਾ। ਇਸ ਕਰਕੇ ਮੈਂ ਆਪਣੇ ਤੌਰ 'ਤੇ ਜਿਹੜਾ ਸਾਡਾ ਉੱਥੇ ਸਿਸਟਮ ਚੱਲਿਆ ਇਨਸਾਨੀਅਤ ਦੇ ਤੌਰ 'ਤੇ, ਉਹਦੇ ਤੌਰ 'ਤੇ ਮੈਂ ਆਪਣੇ ਤੌਰ 'ਤੇ ਇੱਕ ਛੋਟਾ ਜਿਹਾ ਆਪਣਾ ਖਿਆਲ ਦੱਸਣਾ ਚਾਹੁੰਦਾ। ਇਹਦਾ ਖਿਆਲ ਨਾ ਆਜ਼ਾਦ ਟੀ ਵੀ ਦੇ ਨਾਲ ਕੋਈ ਸੰਬੰਧਿਤ ਹੈ, ਨਾ ਕਿਸੇ ਬਿਜ਼ਨਸ ਟੀ ਵੀ ਨਾਲ ਸੰਬੰਧਿਤ, ਇਹ ਮੇਰੇ ਆਪਣੇ ਖਿਆਲ ਹਨ। ਕਿਉਂਕਿ ਅੱਜ ਉੱਥੇ ਦੇਖਿਆ ਕਿ ਮਾਹੌਲ ਜਿਹੜਾ ਹੈ ਨਾ ਇਸ ਤਰੀਕੇ ਦਾ ਬਣ ਗਿਆ, ਪਹਿਲਾਂ ਵੀ ਬਣਿਆ ਸੀ, ਕੁਝ ਲੋਕ ਜਾਣਦੇ ਹਨ, ਕੋਈ ਨਹੀਂ ਜਾਣਦੇ ਹਨ, ਕਿਉਂਕਿ ਇਸ ਕਰਕੇ ਇਲੈਕਸ਼ਨ ਆਉਣ ਤੋਂ ਪਹਿਲਾਂ। ਇਸ ਕਰਕੇ ਇਹ ਮੈਂ ਦੇਖਿਆ ਵੀ ਸਾਡਾ ਜਿਹੜਾ ਅਸੀਂ ਗੱਲ ਕਰ ਰਹੇ ਹਾਂ, ਕਾਂਸ਼ੀ ਰਾਮ ਜੀ ਨੇ ਕਿਹਾ ਸੀ ਨਾ 15% ਦੀ ਗੱਲ ਕਹੀ ਸੀ, ਉਹ ਬਹੁਤ ਵਧੀਆ ਕਰੰਸੀ। ਹੁਣ ਜੇ ਕੋਈ ਬੰਦਾ ਕੋਈ ਸੱਜਣ ਉੱਠ ਕੇ ਕਹਿ ਦੇਵੇ 15% ਤਾਂ 85%, ਮੇਰਾ ਖਿਆਲ ਹੈ ਉਹ ਮੈਨੂੰ ਪਹਿਲਾਂ ਅੱਗ ਪੁੱਛੋ ਵੀ ਉਹ ਕਿੱਦਾਂ ਕਿਹਾ ਸੀ। ਕਾਂਸ਼ੀ ਰਾਮ ਜੀ ਨੇ ਜੋ ਕਿਹਾ ਸੀ 15% ਤੇ 85%, ਉਸ ਵੇਲੇ ਸੀ, ਇਹ ਉਸ ਵੇਲੇ ਲਹਿਰ ਸੀ, ਪਰ ਕਾਂਸ਼ੀ ਰਾਮ ਜੀ ਦੇ ਉਸ ਵੇਲੇ ਲਹਿਰ ਤੋਂ ਬਾਅਦ ਉਹ ਲਹਿਰ ਕਿਸ ਤਰੀਕੇ ਨਾਲ ਹੋਈ, ਮੈਂ ਉਹਦੇ ਬਾਰੇ ਕਮੈਂਟ ਦੇਣਾ ਨਹੀਂ ਚਾਹੁੰਦਾ। ਜੇ ਉਹ ਲਹਿਰ ਕਾਇਮ ਰਹਿੰਦੀ ਤਾਂ ਅੱਜ ਅਸੀਂ ਕਹਿ ਸਕਦੇ ਅਸੀਂ ਕਿਤੇ ਨਾ ਕਿਤੇ ਅਸੀਂ ਆਪ ਸਭਾ ਸੁਸਾਇਟੀ ਕਹਿੰਦੇ ਹਾਂ, ਚਾਹੇ ਕੋਈ ਵੀ ਸਭਾ ਕਿਤੇ ਵੀ ਹੈ, ਅਸੀਂ ਉਹ ਬੱਲੇ ਬੱਲੇ ਹੱਥ ਖੜੇ ਕਰ ਗੱਲਾਂ ਕਹਿ ਰਹੇ ਹਾਂ, ਉਹ ਗੱਲ ਐਜ ਨਹੀਂ। ਜੇ ਉਸ ਪੁਜੀਸ਼ਨ 'ਤੇ ਅਸੀਂ ਆ ਜਾਈਏ ਨਾ, ਅੱਜ ਸਾਨੂੰ ਦਰ ਦਰ ਮੰਗਣ ਦੀ ਲੋੜ ਨਾ ਪਵੇ। ਸਾਡੀ ਕਮਿਊਨਿਟੀ ਕਹਿ ਲਓ, ਚਾਹੇ ਹੋਰ ਕਮਿਊਨਿਟੀਆਂ ਪਏ, ਉਹ ਵੀ ਵੰਡੀਆਂ ਪਈਆਂ ਹਨ। ਇਸ ਕਰਕੇ ਮੈਂ ਆਪਣੀ ਕਮਿਊਨਿਟੀ ਨੂੰ, ਮੇਰੀ ਕਮਿਊਨਿਟੀ ਤਾਂ ਸਾਰੀ ਸਾਰਾ ਜਿਹੜਾ ਕਹਿੰਦਾ ਸਭ ਇਨਸਾਨ ਭਾਈਚਾਰਾ ਸਾਡਾ ਆਪਣਾ, ਅਸੀਂ ਇਨਸਾਨ ਦੇ ਤੌਰ 'ਤੇ ਸਾਰੇ ਸਾਰੇ ਨਾਲ ਖੜ੍ਹੇ ਹਾਂ। ਜੇ ਅਸੀਂ ਤੌਰ 'ਤੇ ਕਹਿ ਸਕਦੇ ਹਾਂ ਰਵਦਾਸੀਆ ਕਮਿਊਨਿਟੀ ਜਾਂ ਅੰਬੇਡਕਰ ਕਮਿਊਨਿਟੀ ਜਾਂ ਕੋਈ ਵੀ, ਉਹਦੇ ਵਿੱਚ ਜੇ ਅੱਜ ਅਸੀਂ ਭਾਵੇਂ ਭਗਵਾਨ ਸ਼੍ਰੀ ਵਾਲਮੀਕ ਜੀ ਨੂੰ ਮੰਨਣ ਵਾਲੇ ਹਨ, ਚਾਹੇ ਸ਼੍ਰੀ ਗੁਰਦਾਸ ਮਹਾਰਾਜ ਨੂੰ ਮੰਨਦੇ ਹਨ, ਚਾਹੇ ਅੰਬੇਡਕਰ ਰਾਈਟ ਹਨ, ਇਹ ਮੇਰੇ ਆਪਣੇ ਖਿਆਲ ਹਨ। ਜੇ ਸਾਰਿਆਂ ਦੇ ਵਿੱਚ ਇੱਕ ਇਹੋ ਜਿਹੀ ਇੱਕ ਹੈ ਨਾ ਅੱਗ ਲੱਗ ਜਾਵੇ, ਇਹੋ ਜਿਹੇ ਇੱਕ ਭਾਵਨਾ ਸ਼ੁਰੂ ਹੋ ਜਾਵੇ, ਮੈਂ ਕਹਿੰਦਾ ਕੋਈ ਦੁਨੀਆ ਦੀ ਤਾਕਤ ਨਹੀਂ। ਜੇ ਅਸੀਂ ਇਹਨਾਂ ਨੂੰ ਹਰਾ ਦੇਵੇ, ਕੋਈ ਹਰਾ ਦੇਵੇ, ਪਰ ਉਹ ਕਹਿੰਦਾ ਡਿਵਾਈਡਰ ਰੂਲ ਹਾਲੇ ਵੀ, ਅਸੀਂ ਕਹਿੰਦੇ ਹਾਂ ਨਾ ਗੋਰਿਆਂ ਨੇ ਇੱਕ ਰੂਲ ਚਲਾਇਆ ਸੀ ਡਿਵਾਈਡਰ ਰੂਲ, ਪਰ ਅੱਜ ਅਸੀਂ ਵੀ ਇੱਕ ਦੂਜੇ 'ਤੇ, ਅਸੀਂ ਜੇ ਸਪੋਜ਼ ਕਰ ਥੋੜ੍ਹਾ ਜਿਹਾ ਉੱਪਰ ਚੱਲ ਗਏ, ਚਾਹੇ ਅੰਬੇਡਕਰ ਰਾਈਟ ਆ ਚਾਹੇ ਰਵਦਾਸੀਆ, ਅਸੀਂ ਵੀ ਡਿਵਾਈਡਰ ਰੂਲ ਕਰਕੇ ਜਿਹੜੇ ਸਾਡੇ ਤੋਂ ਛੋਟੇ ਹਨ ਉਹਨਾਂ ਨੂੰ ਅਸੀਂ ਵੰਡ ਰਹੇ ਹਾਂ, ਉਹਨਾਂ ਨੂੰ ਅਸੀਂ ਯੂਜ਼ ਕਰ ਰਹੇ ਹਾਂ। ਇਸ ਕਰਕੇ ਅਸੀਂ ਇਨਸਾਨੀਅਤ ਦੇ ਤੌਰ 'ਤੇ, ਇਸ ਕਰਕੇ ਪਰਮਾਤਮਾ ਡਰ ਕੇ ਇਨਸਾਨੀਅਤ ਦੇ ਤੌਰ 'ਤੇ ਉਹ ਤੋਂ ਡਰ ਕੇ ਖੜ੍ਹੇ ਹੋਈਏ, ਫਿਰ ਅਸੀਂ ਕਾਮਯਾਬ ਹੋਵਾਂਗੇ। ਅਦਰਵਾਈਜ਼ ਅੱਜ ਇਹੋ ਜਿਹਾ ਮਾਹੌਲ, ਰਮੇਸ਼ਾ ਜੀ ਤੁਸੀਂ ਪੋਲੀਟੀਕਲ ਪੁੱਛਿਆ ਨਾ, ਪੋਲੀਟੀਕਲ ਰੂਲ ਅੱਜ ਇੱਦਾਂ ਦਾ ਬਣਿਆ ਹੋਇਆ, ਸਾਰੇ ਅਸੀਂ ਦੌੜ ਭੱਜ ਕਰ ਰਹੇ ਹਾਂ, ਸਿਆਸੀ ਪਾਰਟੀਆਂ ਇੰਨੇ ਆਪਣੇ ਦਾਅ ਪੇਚੇ ਚਲਾ ਰਹੇ। ਸੰਵਿਧਾਨ, ਬਾਬਾ ਸਾਹਿਬ ਨੇ ਸੰਵਿਧਾਨ ਰਚਿਆ ਸਾਡੇ ਲਈ, ਪਰ ਸੰਵਿਧਾਨ ਰਚ ਕੇ ਉਦੋਂ ਬਾਅਦ ਸੰਵਿਧਾਨ ਨੂੰ ਯੂਜ਼ ਕਰਨ ਵਾਲੇ, ਸਵਾਲ ਨੂੰ ਯੂਜ਼ ਕਰਕੇ ਸਾਡੇ 'ਤੇ ਰਾਜ ਕਰਨ ਵਾਲੇ ਉਹ ਕਰ ਰਹੇ ਹਾਂ, ਅਸੀਂ ਯੂਜ਼ ਹੋ ਰਹੇ ਹਾਂ। ਇਸ ਕਰਕੇ ਭੈਣੋ ਅਤੇ ਭਰਾਵੋ, ਇਸ ਚੀਜ਼ ਨੂੰ ਉੱਠੋ, ਆਹ ਜਿਹੜੀਆਂ ਟੀਵੀਆਂ 'ਤੇ ਜਾਂ ਅਸੀਂ ਜਲਸੇ ਬਜ਼ਾਰਾਂ 'ਚ ਗੱਲਾਂ ਕਰ ਦਿੰਦੇ ਹਾਂ ਉਹ ਉੱਥੇ ਤੱਕ ਲਿਮਿਟ ਰਹਿ ਜਾਂਦੀਆਂ, ਉਦੋਂ ਬਾਅਦ ਅਸੀਂ ਕੀ ਕਰਨਾ, ਉਦੋਂ ਬਾਅਦ ਅਸੀਂ ਕੀ ਕਰ ਸਕਦੇ ਹਾਂ,
ਉਸ ਵੇਲੇ ਵਿਚਾਰੋ ਅਤੇ ਕਰੋ, ਫਿਰ ਅਸੀਂ ਕਹਿ ਸਕਦੇ ਹਾਂ ਅਸੀਂ ਇਹ ਪੱਕੇ ਮੇਰੇ ਕਰੇ ਹਾਂ, ਪੱਕੇ ਰਵਿਦਾਸੀ ਹਾਂ, ਪੱਕੇ ਇਨਸਾਨੀਅਤ ਤੌਰ 'ਤੇ ਰਹਿ ਰਹੇ ਹਾਂ। ਇਸ ਕਰਕੇ ਇਹ ਮੇਰੇ ਆਪਣੇ ਵਿਊਜ਼ ਹਨ। ਧੰਨਵਾਦ, ਥੈਂਕ ਯੂ ਜੀ ਚੌਹਾਨ ਜੀ, ਕਿਉਂਕਿ ਇਹ ਭਾਰਤ ਦੇਸ਼ ਦੀ ਧਰਤੀ ਆਏ ਹਨ, ਪੋਲੀਟੀਕਲ ਤੌਰ 'ਤੇ ਵੀ, ਉੱਦਾਂ ਵੀ ਅਸੀਂ ਧਾਰਮਿਕ ਤੌਰ 'ਤੇ ਵੀ, ਸਾਡੇ ਵਿੱਚ ਵੰਡੀਆਂ ਤਾਂ ਪਈਆਂ ਹੋਈਆਂ ਹਨ, ਅਸੀਂ ਇਹ ਕੋਈ ਲੁਕੋ ਵਾਲੀ ਗੱਲ ਨਹੀਂ, ਦੁਨੀਆਂ ਨੂੰ ਪਤਾ ਹੈ। ਅਤੇ ਲੇਕਿਨ ਵੰਡੀਆਂ ਦੇ ਨਾਲ ਨਾਲ ਅਸੀਂ ਵੰਡੀਆਂ ਦੇ ਵਿੱਚ ਵੰਡੀਆਂ ਨਾ ਪਾਈਏ, ਜਿੰਨੇ ਵੰਡੇ ਹੋਏ ਹਾਂ ਠੀਕ ਹੈ, ਅਸੀਂ ਆਪਣੀ ਤਾਕਤ ਦੇ ਨਾਲ ਆਪੋ ਆਪਣੇ ਕੰਮ, ਹਰੇਕ ਸਮਾਜ ਦੇ ਵਿੱਚ ਜਿੱਥੇ ਮਰਜ਼ੀ ਕੋਈ ਰਹਿੰਦਾ ਆ, ਉਹ ਆਪਣੀ ਤਾਕਤ ਦੇ ਮੁਤਾਬਕ ਆਪਣਾ ਕੰਮ ਕਰਦਾ ਜਾ ਰਿਹਾ, ਕਰਦੇ ਵੀ ਰਹਿਣਾ ਚਾਹੀਦਾ। ਜਿੱਥੇ ਵੀ ਕੋਈ ਬੈਠਾ ਆ ਉਸਨੂੰ ਆਪਣੇ ਸਮਾਜ ਦੇ ਲਈ ਸੋਚਣਾ ਚਾਹੀਦਾ ਆ, ਔਰ ਸੋਚ ਵੀ ਰਹੇ ਹਨ, ਕੋਈ ਇਹ 'ਚ ਕਿੰਤੂ ਪਰੰਤੂ ਵਾਲੀ ਗੱਲ ਵੀ ਨਹੀਂ ਰਹਿੰਦੀ ਕਿ ਸਾਡਾ ਸਮਾਜ ਜਿਹੜਾ ਆ ਉਹ ਸੋਚ ਰਿਹਾ ਇੱਕ ਦੂਏ ਦੇ ਬਾਰੇ। ਜੇ ਅੱਜ ਕੱਲ੍ਹ ਕਿਸੇ ਸਾਡੀ ਧੀ ਭੈਣ ਦੀ ਇੱਜ਼ਤ ਲੁੱਟੀ ਜਾਂਦੀ ਜਾਂ ਕੁੱਟਮਾਰ ਕੀਤੀ ਜਾਂਦੀ ਆ, ਅੱਗੇ ਕੋਈ ਉੱਥੇ ਉੱਠ ਕੇ ਖੜਾ ਹੋ ਕੇ ਆਵਾਜ਼ ਨਹੀਂ ਦਿੰਦਾ ਸੀ, ਅੱਜ ਪਿੰਡਾਂ ਦੇ ਪਿੰਡ ਸ਼ਹਿਰਾਂ ਦੇ ਸ਼ਹਿਰ ਇਕੱਠੇ ਹੋ ਜਾਂਦੇ ਹਨ। ਆਪਣੇ ਅਰਵਿੰਦ ਜੀ, ਤੁਸੀਂ ਆਪਣੇ ਤੌਰ 'ਤੇ ਕੀ ਕਹਿਣਾ ਚਾਹੁੰਦੇ? ਹਾਂਜੀ, ਹਾਂ ਰਮੇਸ਼ ਜੀ, ਇੱਕ ਚੀਜ਼ ਜੋ ਅਭੀ ਇੱਕ ਮੈਨੇ ਪਹਿਲੇ ਬਾਰ ਮੇ ਬਤਾਇਆ ਕਿ ਸਮਾਜਿਕ ਸਤਰ ਪਰ ਅਬ ਇੱਕ ਬਾਰ ਫਿਰ ਸੇ ਜੋ ਹੈ ਹਮਾਰੇ ਗੁਰੂਓਂ ਔਰ ਅਲੱਗ ਅਲੱਗ ਮਹਾਪੁਰਸ਼ੋਂ ਕੇ ਗਿਆਨ ਕੋ ਲੋਕ ਆਪਣੇ ਤੌਰ ਤਰੀਕੇ ਪਰ ਫੈਲਾ ਰਹੇ ਹੈ ਜੀ। ਲੇਕਿਨ ਪਿਛਲੇ ਕੁਛ ਸਾਲੋਂ ਮੇ ਜੋ ਹੈ, ਹਾਲ ਫਿਲਹਾਲ ਮੇ ਪਿਛਲੇ 6-7 ਸਾਲੋਂ ਮੇ ਵਿਸ਼ਵਵਿਦਿਆਲਯੋਂ ਮੇ ਜੋ ਹੈ, ਅਕੈਡਮਿਕਸ ਮੇ ਵੀ ਗੁਰੂਓਂ ਕੀ ਬਾਤ ਕੋ ਜੋ ਹੈ ਅਬ ਪ੍ਰਮੁਖਤਾ ਸੇ ਰੱਖੀ ਜਾ ਰਹੀ ਹੈ ਔਰ ਜੋ ਹੈ ਉਸ ਪਰ ਬਾਤਚੀਤ ਹੋ ਰਹੀ ਹੈ, ਸੈਮੀਨਾਰ ਹੋ ਰਹੇ ਹੈ। ਅਭੀ 3 ਸਾਲ ਪਹਿਲੇ ਜੋ ਹੈ JNU ਮੇ ਹੀ ਸਤਿਗੁਰੂ ਰਵਿਦਾਸ ਪਰ ਬਹੁਤ ਬੜਾ ਸੈਮੀਨਾਰ ਹੁਆ ਥਾ, ਅੰਤਰਰਾਸ਼ਟਰੀ ਸੈਮੀਨਾਰ ਹੁਆ ਥਾ, ਜਿਸ ਕੋ ਡਾਕਟਰ ਰਾਜੇਸ਼ ਪਾਸਵਾਨ। ਅਰਵਿੰਦ ਜੀ, ਅਸੀਂ ਹੁਣ ਬ੍ਰੇਕ 'ਤੇ ਜਾਣਾ ਪਊਗਾ, ਅਤੇ ਜਿਹੜੇ ਭਾਰਤ ਸਾਡੇ ਸੰਸਾਰ ਦੇ ਵਿੱਚੋਂ ਜਿਹੜੇ ਸਾਨੂੰ ਵਧਾਈ ਸੰਦੇਸ਼ ਆਏ ਸਤਿਗੁਰਦਾਸ ਮਹਾਰਾਜ ਦੇ ਗੁਰਪੁਰਬ ਦੇ, ਆਓ ਅਸੀਂ ਉਹਨਾਂ ਨੂੰ ਸੁਣਦੇ ਹਾਂ, ਉਸ ਤੋਂ ਬਾਅਦ ਬ੍ਰੇਕ 'ਤੇ ਜਾਵਾਂਗੇ। ਬ੍ਰੇਕ ਤੋਂ ਬਾਅਦ 02-03-6300-06-10 'ਤੇ ਲਾਈਵ ਕੋਲਾਂ ਤੁਹਾਡੀਆਂ ਲਈਆਂ ਜਾਣਗੀਆਂ। ਜੈ ਗੁਰਦੇਵ, ਧੰਨ ਗੁਰਦੇਵ। ਆਜ਼ਾਦ TV ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਮੈਂ ਜੀਵਨ ਸੋਲ, ਪੂਰੇ ਵਿਸ਼ਵ ਦੀਆਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ। ਪਿਆਰੀ ਸੰਗਤ ਨੂੰ ਮੇਰੇ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਆਪਣਾ ਗੀਤਕਾਰ ਜਰਨੈਲ ਲਿੱਦੜ ਕਲਾ ਵਾਲਾ ਇਟਲੀ ਤੋਂ, ਆਪਣੇ ਵੱਲੋਂ ਅਤੇ ਆਜ਼ਾਦ TV ਵੱਲੋਂ ਜਗਤ ਪਿਤਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 642ਵੇਂ ਜਨਮ ਦਿਨ 'ਤੇ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੁਸੀਂ ਦੇਖਦੇ ਰਹੋ ਆਜ਼ਾਦ TV, ਤੁਹਾਡਾ ਆਪਣਾ, ਤੁਹਾਡੇ ਲਈ। ਜੈ ਗੁਰਦੇਵ ਜੀ। ਸਤਿਗੁਰੂ ਰਵਿਦਾਸ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡੀ ਆਪਣੀ ਰਜਨੀਸ਼ ਕੁਮਾਰੀ ਫਰੋਮ ਇਟਲੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 642ਵੇਂ ਗੁਰਪੁਰਬ ਦੀਆਂ ਸਾਰੇ ਵਿਸ਼ਵ ਦੀਆਂ ਸੰਗਤਾਂ ਨੂੰ ਮੇਰੇ ਵੱਲੋਂ ਅਤੇ ਆਪਣੇ ਪਾਵਰਫੁੱਲ ਮੀਡੀਆ ਆਜ਼ਾਦ TV ਵੱਲੋਂ ਲੱਖ ਲੱਖ ਮੁਬਾਰਕਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜੈ ਗੁਰਦੇਵ, ਧੰਨ ਗੁਰਦੇਵ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਆਪਣਾ ਰਿੱਕੀਮਨ। ਦੋਸਤੋ, ਆਪ ਸਭ ਨੂੰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ, ਅਤੇ ਤੁਸੀਂ ਦੇਖਦੇ ਰਹੋ ਆਜ਼ਾਦ TV ਰਮੇਸ਼ ਕਲੇਰ ਜੀ ਦੇ ਨਾਲ। ਮੈਂ ਹਾਂ ਤੁਹਾਡੀ ਆਪਣੀ ਸਿੰਗਰ ਸਾਜ਼ੀਆ ਜੱਜ, ਅਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰੂਦੇਵ, ਜੋ ਬੋਲੇ ਸੋ ਨਿਰਭੈ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੈ। ਅਤੇ ਅੱਜ ਦੇ ਇਸ ਪਵਿੱਤਰ ਦਿਹਾੜੇ ਅਤੇ ਖੁਸ਼ੀਆਂ ਭਰੇ ਮੌਕੇ 'ਤੇ ਸਾਰਿਆਂ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਬਹੁਤ ਸਾਰੀਆਂ ਢੇਰ ਸਾਰੀਆਂ ਮੁਬਾਰਕਾਂ। ਰੱਬ ਰਾਖਾ। ਆਜ਼ਾਦ TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਜੈ ਗੁਰਦੇਵ, ਧੰਨ ਗੁਰਦੇਵ। ਸੋ ਦਾਸ ਸੰਦੀਪ ਲੋਹੀ ਅਤੇ ਆਜ਼ਾਦ TV ਵੱਲੋਂ ਸਾਹਿਬ ਕਮਾਲ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਸਮੁੱਚੀ ਰਵਿਦਾਸੀਆ ਕੌਮ ਨੂੰ ਲੱਖ ਲੱਖ ਵਧਾਈ ਹੋਵੇ। ਸੋ ਦੇਖਦੇ ਰਹੋ ਆਜ਼ਾਦ TV, ਤੁਹਾਡਾ ਆਪਣਾ TV। ਜੈ ਗੁਰਦੇਵ, ਧੰਨ ਗੁਰਦੇਵ। ਕਰਾਂ ਸਿਫਤ ਕੀ ਗੁਰੂ ਰਵਿਦਾਸ ਜੀ ਦੀ, ਮੇਰੇ ਬੁੱਲ ਲਫਜ਼ ਨਹੀਂ ਛੋਹ ਸਕਦੇ। ਸਾਡੀ ਕੌਮ ਤੇ ਜਿੰਨੇ ਪਰੇ ਉਪਕਾਰ ਉਸ ਦੇ, ਉਨੇ ਅੰਬਰ ਚ ਤਾਰੇ ਨਹੀਂ ਹੋ ਸਕਦੇ। ਮੈਂ ਹਾਂ ਤੁਹਾਡਾ ਆਪਣਾ ਮਨਦੀਪ ਮਿੱਕੀ। ਆਜ਼ਾਦ TV ਚੈਨਲ ਦੇਖ ਰਹੀ ਸਾਰੀ ਸਮੂਹ ਸੰਗਤ ਨੂੰ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਉਤਸਵ ਦੀ ਲੱਖ ਲੱਖ ਵਧਾਈ। ਦੇਖਦੇ ਰਹੋ ਆਜ਼ਾਦ TV, ਤੁਹਾਡਾ ਆਪਣਾ TV। ਜੈ ਗੁਰਦੇਵ, ਧੰਨ ਗੁਰਦੇਵ। ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਆਜ਼ਾਦ TV ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਮਨਜੀਤ ਸੋਨੂੰ ਔਰ ਮੈਡਮ ਪ੍ਰਿਆ ਬੰਗਾ ਜੀ ਵੱਲੋਂ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਸੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਆਗਮਨ ਪੁਰਬ ਨੂੰ ਸਮਰਪਿਤ ਸਾਡਾ ਇੱਕ ਡਿਊਟ ਟਰੈਕ ਆਇਆ ਹੈ। ਬਹੁਤ ਹੀ ਸੋਹਣਾ ਸ਼ਬਦ ਹੈ, ਉਸ ਸ਼ਬਦ ਨੂੰ ਤੁਸੀਂ ਜਲਦੀ ਆਜ਼ਾਦ ਟੀਵੀ 'ਤੇ ਦੇਖੋਗੇ ਸਾਡੇ ਵੱਲੋਂ, ਰਮੇਸ਼ ਕਲੇਰ ਜੀ ਵੱਲੋਂ ਅਤੇ ਆਜ਼ਾਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਵੱਲੋਂ। ਸਤਿਗੁਰੂ ਰਵਿਦਾਸ ਮਹਾਰਾਜ ਦੇ ਜਗਤਗੁਰੂ ਰਵਿਦਾਸ ਮਹਾਰਾਜ ਦੇ ਆਗਮਨ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀ। ਹੁਣ ਤੁਸੀਂ ਜਿਹੜੀਆਂ ਵਧਾਈਆਂ ਸੁਣੀਆਂ ਆ ਜਿਸ ਤਰ੍ਹਾਂ ਭਾਰਤ ਦੇਸ਼ ਤੋਂ ਔਰ ਯੂਰਪ ਦੇ ਵਿੱਚੋਂ ਜਿਹੜੇ ਕਲਾਕਾਰ ਆ ਉਹਨਾਂ ਨੂੰ ਵਧਾਈਆਂ ਭੇਜੀਆਂ। ਆਓ ਅਸੀਂ ਹੁਣ ਬ੍ਰੇਕ 'ਤੇ ਜਾ ਰਹੇ, ਬ੍ਰੇਕ ਤੋਂ ਬਾਅਦ ਤੁਹਾਡੀਆਂ ਲਾਈਵ ਕਾਲਾਂ ਜਾਣਗੀਆਂ ਅਤੇ ਧੰਨਵਾਦ ਤੁਹਾਡਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ। ਬ੍ਰੇਕ ਤੋਂ ਬਾਅਦ ਤੁਹਾਡੇ ਰੂਬਰੂ ਰਹੇ ਹਾਂ। ਸਾਡਾ ਨੰਬਰ ਹੈ 02036300610। ਤੁਸੀਂ ਲਾਈਵ ਕਾਲ ਕਰ ਸਕਦੇ ਹੋ ਅਤੇ ਸਾਡੇ ਭਾਰਤ ਦੇਸ਼ ਦੀ ਧਰਤੀ ਦੇ ਉੱਤੇ ਜਿਹੜਾ 5 ਤੋਂ 6 ਜੈ ਭੀਮ ਸਾਡਾ ਚੈਨਲ ਚੱਲਦਾ ਹਰ ਰੋਜ਼, ਉਸ ਦੇ ਲਈ ਤੁਸੀਂ ਆਪਣੇ ਗੀਤ ਵੀ ਭੇਜ ਸਕਦੇ ਹੋ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਆ, ਮਾਰਚ ਮਹੀਨੇ ਤੱਕ ਜਿਹੜਾ ਫਰਵਰੀ ਆ ਗੁਰਪੁਰਬ ਦੇ ਸਤਿਗੁਰ ਦਾ ਮਹਾਰਾਜ ਦੇ ਪ੍ਰਕਾਸ਼ ਦਿਹਾੜਿਆਂ 'ਤੇ, ਮਾਰਚ ਅਪ੍ਰੈਲ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਦੀਆਂ ਆ ਜਾਂਦੇ ਹਨ ਅਤੇ ਉਸ ਤੋਂ ਬਾਅਦ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਦਾ ਮਈ ਤੋਂ ਚੱਲ ਜਾਂਦੇ ਹਨ। ਇਸੇ ਤਰ੍ਹਾਂ ਆਪਾਂ ਸਾਰੇ ਪ੍ਰੋਗਰਾਮ ਜਿਹੜੇ ਰਲ ਮਿਲ ਕੇ ਮਨਾਉਣੇ ਹਨ ਅਤੇ ਅਸੀਂ ਤੁਹਾਡੇ ਲਾਈਵ ਕਾਲਾਂ ਦੀ ਵੇਟ ਕਰਾਂਗੇ ਜਦ ਉਦੋਂ ਤੱਕ ਲਈ ਮੈਂ ਆਪਣੇ ਸਾਡੇ ਰਵਿੰਦਰ ਚੌਹਾਨ ਜੀ। ਹਾਂਜੀ, ਦੇਖੋ ਜੀ, ਅਸੀਂ ਜਿਸ ਤਰ੍ਹਾਂ ਗੱਲ ਚੱਲ ਰਹੀ, ਅਸੀਂ ਗੁਰਦਾਸ ਮਹਾਰਾਜ ਦੇ ਜਨਮ ਦਿਹਾੜੇ ਲਈ ਅਸੀਂ ਖੁਸ਼ੀਆਂ ਦੇ ਰਹੇ ਹਾਂ। ਉਹਦੇ ਨਾਲ ਨਾਲ ਖੁਸ਼ੀਆਂ ਅਸੀਂ ਤਾਂ ਹੀ ਮਨਾ ਸਕਦੇ ਹਾਂ ਜਦੋਂ ਸਾਡਾ ਪਲੈਟਫਾਰਮ, ਜਦੋਂ ਅਸੀਂ ਬਿਲਕੁਲ ਫਰੀ ਹੋ ਕੇ ਅਸੀਂ ਗੱਲ ਕਰ ਸਕਦੇ ਹਾਂ। ਅਸੀਂ ਆਮ ਸੁਣਦੇ ਹਾਂ, ਬਾਕੀ ਜਿਹੜੇ ਜਿਹਨਾਂ ਜਿਹਨਾਂ ਵੀ ਭੈਣਾਂ ਭਰਾਵਾਂ ਨੇ ਇਹ ਆਜ਼ਾਦ ਟੀਵੀ ਨੂੰ ਸਪੋਂਸਰ ਕੀਤਾ, ਸਪੋਰਟ ਕੀਤੀ, ਉਹਨਾਂ ਸਾਰਾ ਭੈਣ ਸੱਤਿਆ ਮਹਿਮੀ ਜੀ ਹੋਣ ਜਾਂ ਬਾਕੀ ਪਰਿਵਾਰ ਹੋ, ਜਿੰਨੇ ਵੀ ਹਨ, ਜਾਂ ਸਾਊਥ ਹਾਲ ਤੋਂ ਆਪਣੇ ਬਲਵੀਰ ਕਲੇਰ ਜੀ, ਬਲਵੀਰ ਕਲੇਰ ਜੀ ਹਨ, ਦੂਜੇ ਆਪਣੇ ਬਹੁਤ, ਹਾਂਜੀ ਚਲੋ ਕੋਈ ਨਹੀਂ, ਜਿੰਨੇ ਵੀ ਪਰਿਵਾਰ ਹਨ ਜੋ ਜੋ ਵੀ ਆਪਣਾ ਯੋਗਦਾਨ ਪਾ ਰਿਹਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਨਹੀਂ। ਅਸੀਂ ਆਪ ਕਹਿ ਸਕਦੇ ਹਾਂ, ਨਾਰੇ ਲਾਉਂਦੇ ਹਾਂ, ਨਿਕਲੋ ਬਾਹਰ ਮਕਾਨੋ ਸੇ, ਜੰਗ ਲੜੋ ਬੇਈਮਾਨੋ ਸੇ। ਉਹਦਾ ਮਤਲਬ ਇਹ ਨਹੀਂ, ਅਸੀਂ ਜਿੱਤ ਬਾਹਰ ਨਿਕਲ ਕੇ ਜਿਹੜੀ ਜਿਹੜੀ ਵੀ ਕੋਈ ਵੀ ਪੋਲੀਟੀਕਲ ਪਾਰਟੀ ਆ, ਕੋਈ ਵੀ ਆ ਜਿਹੜੀ ਇਨਸਾਨੀਅਤ ਦਾ ਘਾਣ ਮੱਟਾ ਕਰ ਰਹੀ ਆ, ਜੋ ਸਾਡੇ ਲਈ ਕੰਮ ਨਹੀਂ ਕਰ ਰਹੇ ਹਨ, ਅਸੀਂ ਜਿਹੜੀ ਕਿ ਅੱਜ ਅਸੀਂ ਦੇਖ ਰਹੇ ਹਾਂ, ਅਸੀਂ ਸਾਰੇ, ਸਾਡੀ ਕਮਿਊਨਿਟੀ ਕਹਿ ਲਓ ਚਾਹੇ ਜੋ ਵੀ ਕਹਿ ਲਓ, ਅਸੀਂ ਮਾਨਸਿਕ ਗੁਲਾਮੀ ਦੇ ਵਿੱਚ ਫਸੇ ਹੋਏ ਹਾਂ। ਜਿੰਨਾ ਚਿਰ ਮਾਨਸਿਕ ਗੁਲਾਮੀ ਤੋਂ ਅਸੀਂ ਬਾਹਰ ਨਹੀਂ ਉੱਠਾਂਗੇ, ਤੁਹਾਨੂੰ ਪਤਾ ਕਿ ਹਾਥੀ ਕਿੱਡਾ ਵੱਡਾ ਜਾਨਵਰ ਆ, ਸਿਰਫ ਇੱਕ ਛੋਟੀ ਜਿਹੀ ਰੱਸੀ ਨਾਲ ਬੰਨ ਦਿਓ, ਉਹ ਉਸੇ ਤਰ੍ਹਾਂ ਘੁੰਮਦਾ ਰਹਿੰਦਾ, ਉਹਦਾ ਦਿਮਾਗ ਇਹ ਕਹਿੰਦਾ ਵੀ ਪਤਾ ਨਹੀਂ ਮੇਰੇ ਕਿੰਨੇ ਸੰਗਲ ਪਾਏ ਹੋਣ। ਅਸੀਂ ਸੰਗਲ ਜੋੜੇ, ਸਾਡੀ ਮਾਨਸਿਕ ਗੁਲਾਮੀ, ਅਸੀਂ ਮਾਨਸਿਕ ਗੁਲਾਮੀ ਨੂੰ ਤੋੜ ਕੇ, ਤੋੜੇ ਆ ਮਾਨਸਿਕ ਗੁਲਾਮੀ ਨੂੰ ਤੋੜ ਕੇ ਅਸੀਂ ਬਾਹਰ ਨਿਕਲਣਾ ਹੈ। ਹੈਲੋ ਜਗਦੇਵ ਜੀ, ਹੈਲੋ, ਹੈਲੋ ਜਗਦੇਵ ਜੀ, ਹੈਲੋ, ਹੈਲੋ ਜਗਦੇਵ ਜੀ, ਹੈਲੋ ਜੈ ਗੁਰਦੇਵ, ਜੈ ਭੀਮ ਜੀ, ਮੈਂ ਸੱਤਿਆ ਰੱਤੂ ਬੋਲਦੀ ਹਾਂ। ਹਾਂਜੀ ਭੈਣ ਜੀ, ਸੱਤਿਆ ਰੱਤੂ ਜੀ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਅੱਜ ਮੈਂ ਪਹਿਲਾਂ ਤਾਂ ਰਾਮਾ ਬਾਈ ਦੇ ਜਨਮ ਦਿਨ ਦੀ ਮੈਂ ਸਭ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ। ਤੁਹਾਨੂੰ ਵੀ ਜੀ ਬਹੁਤ ਬਹੁਤ ਵਧਾਈਆਂ ਜੀ। ਆਪਣੇ ਉਹ ਜੋ ਪਰ ਟੈਲੀਫੋਨ ਲਾਈਨ ਕੱਟਿਓ ਨਾ, ਮੈਂ ਥੋੜ੍ਹੀ ਜਿਹੀ ਗੱਲ ਕਰਨੀ ਤੁਹਾਡੇ ਨਾਲ। ਤੁਸੀਂ ਗੱਲ ਤਾਂ ਕਰੋ, ਹਾਲੇ ਮੈਨੂੰ ਤੇ ਪਹਿਲਾਂ ਡਰਾ ਤਾਂ ਲੱਗਦਾ ਆ। ਨਹੀਂ ਡਰਦੇ, ਡਰਨਾ ਹੀ ਕੋਈ ਗੱਲ ਨਹੀਂ ਗੀ। ਮੈਂ ਆਪਣੇ ਵੀਰ ਵੀਰ ਜੀ ਆਏ ਆ ਨਾ ਜਿਹੜੇ ਉੱਧਰੋਂ ਮਹਾਰਾਸ਼ਟਰ, ਹਾਂਜੀ ਅਰਵਿੰਦ, ਹਾਂਜੀ, ਮੈਂ ਇਹਨਾਂ ਨੂੰ ਵੀ ਵਧਾਈ ਦਿੰਨੀ ਆ ਜੀ। ਪਿਛਲੀ ਵੀ ਮੇਰਾ ਫੋਨ ਨੀ ਲੱਗਾ ਤੁਹਾਨੂੰ, ਤੁਸੀਂ ਆਪਣੇ ਕਿਹਾ ਸੀ ਨਾ ਵੀ ਮੋਦੀ ਸਾਹਿਬ ਤੁਹਾਨੂੰ ਜੀ ਵਧਾਈ ਦੇ ਕੇ ਗਏ ਆ ਜੀ, ਤੇ ਸਾਡੇ ਆਪਣੇ ਵਧਾਈਆਂ ਨੀ ਉਹ ਦਿੰਦਾ, ਉਹ ਵਧਾਈਆਂ ਦੇ ਕੇ ਹੁਣ ਸੰਵਿਧਾਨ ਬਦਲਣਾ ਆ, ਤੁਸੀਂ ਉਹਦੇ ਮਗਰ ਇੰਨੀਆਂ ਨਾ ਕਰੋ ਵੀ ਉਹ ਚਲੋ ਧੰਨਵਾਦ ਜੀ, ਸਾਡੀ ਹੁਣ ਦੂਸਰੀ ਕਾਲ ਆ ਗਈ ਆ, ਧੰਨਵਾਦ ਤੁਹਾਡਾ, ਬਹੁਤ ਬਹੁਤ ਗੌਰ ਕੀਤੀ ਜਾਊਗੀ ਤੁਹਾਡੀ ਗੱਲ ਦੇ ਉੱਤੇ। ਹੈਲੋ ਜਗਦੇਵ ਜੀ, ਹੈਲੋ, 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 ਹਾਂਜੀ, ਉਹ ਕਾਲ ਉਹਨੇ ਡਰੋਪ ਕਰ ਲਈ ਆ ਕਿ ਪਤਾ ਨਹੀਂ, ਲੰਬੀ ਕਾਲ ਹੋਣ ਕਰਕੇ।
ਅਤੇ ਅਸੀਂ ਜਦੋਂ ਵੀ ਕੋਈ ਸਾਨੂੰ ਵਧਾਈ ਦਿੰਦਾ ਸਾਡਾ ਫਰਜ਼ ਬਣਦਾ ਵਧਾਈ ਲੈਣਾ ਅਸੀਂ ਉਹਨੂੰ ਕਿਸ ਤਰ੍ਹਾਂ ਤਰੀਕੇ ਨਾਲ ਅਸੀਂ ਮੰਨਣਾ ਜਾਂ ਨਹੀਂ ਮੰਨਣਾ ਇਹ ਸਾਡੇ ਉੱਤੇ ਨਿਰਭਰ ਕਰਦਾ ਸਾਡੇ ਪਰ ਜਿਹੜੇ ਸਰੋਤੇ ਆ ਉਹਨਾਂ 'ਤੇ ਨਿਰਭਰ ਕਰਦਾ ਹੈ ਅਸੀਂ ਇਹ ਨਹੀਂ ਕਹਿ ਸਕਦੇ ਤੂੰ ਸਾਡੇ ਸਤਿਗੁਰੂ ਦਾਸ ਮਹਾਰਾਜ ਗੁਰਪੁਰਬ ਦੀ ਵਧਾਈ ਨਾ ਦੇ ਕਿਸੇ ਨੂੰ ਅਸੀਂ ਉਹ ਵਧਾਈ ਦਿੱਤੀ ਆ ਉਸ ਨੂੰ ਅਸੀਂ ਕਿਸ ਤਰ੍ਹਾਂ ਲੈਣਾ ਆ ਇਹ ਸਾਡੇ ਉੱਤੇ ਨਿਰਭਰ ਕਰਦਾ ਆ ਚੁਹਾਂਜੀ ਜਾਤੇ ਕੌਲ ਆਈ ਆ ਰਹੀ ਆ ਹਾਂਜੀ ਜਿਸ ਤਰ੍ਹਾਂ ਜੀ ਸੱਤਿਆ ਰਤੂ ਜੀ ਨੇ ਮੇਰੀ ਜਿਹੜੀ ਸੋਰੀ ਹੈ ਹੈਲੋ ਜਗਦੇਵ ਜੀ ਹੈਲੋ ਹਾਂਜੀ ਜੈ ਗੁਰਦੇਵ ਜੀ ਜੈ ਭੀਮ ਵੀਰ ਜੀ ਕੌਣ ਤੇ ਕਿੱਥੋਂ ਬੋਲ ਰਹੇ ਜੀ ਮੈਂ ਬੁਲੰਡ ਤੋਂ ਬੀ ਐਸ ਜਮਲਾ ਬੋਲ ਰਿਹਾ ਜੀ ਹਾਂਜੀ ਜਮਲਾ ਜੀ ਹਾਂਜੀ ਜਮਲਾ ਜਮਲਾ ਜੀ ਆਓ ਜੀ ਜਮਲਾ ਜੀ ਕੀ ਹਾਲ ਚਾਲ ਆ ਹਾਲ ਚਾਲ ਮੈਂ ਠੀਕ ਆ ਬਹੁਤ ਬਹੁਤ ਤੁਸੀਂ ਸੁਣਾਓ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਬਸ ਮੈਂ ਸਭ ਤੋਂ ਪਹਿਲਾਂ ਅੱਜ ਰਮਨ ਬਾਈ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਤੁਹਾਨੂੰ ਵੀ ਜੀ ਬਹੁਤ ਬਹੁਤ ਵਧਾਈਆਂ ਹਾਂਜੀ ਤੇ ਬਾਕੀ ਜੋ ਤੁਹਾਡਾ ਪ੍ਰੋਗਰਾਮ ਚੱਲ ਰਿਹਾ ਤੁਸੀਂ ਦੋਨਾਂ ਨੂੰ ਬੜੀ ਵਧੀਆ ਸੇਧ ਦੇ ਰਹੇ ਹਾਂ ਕਿਉਂਕਿ ਜਿਹੜੀ ਕੌਮ ਦੀ ਇੱਕ ਸੋਚ ਆ ਇੱਕ ਇਨਸਾਨੂੰ ਕਿਸ ਪਾਸੇ ਜਾਣਾ ਚਾਹੀਦਾ ਕਿਸ ਪਾਸੇ ਨਹੀਂ ਜਾਣਾ ਜਿਹੜੇ ਰਾਹ ਦੱਸ ਰਹੇ ਬਹੁਤ ਹੀ ਵਧੀਆ ਤੁਹਾਨੂੰ ਇਸ ਚੀਜ਼ ਦੀ ਬਹੁਤ ਬਹੁਤ ਵਧਾਈ ਹੋਵੇ ਧੰਨਵਾਦ ਜੀ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜਮਲਾ ਜੀ ਜੇ ਤੁਹਾਡੇ ਕੋਲ ਟਾਈਮ ਮਿਲੇ ਤਾਂ ਜ਼ਰੂਰ ਪ੍ਰੋਗਰਾਮ 'ਚ ਹਿੱਸਾ ਪਾਵੋ ਆ ਕੇ ਇਹ ਵੀ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਜਿੰਨੇ ਸਾਡੇ ਕਲਾਕਾਰ ਆ ਰਾਈਟਰ ਆ ਮੈਂ ਸਾਰਿਆਂ ਨੂੰ ਇਹ ਕਹਿੰਦਾ ਹੈ ਕਿ ਕੋਈ ਵੀ ਇੱਥੇ ਚਾਰਜਿਸ ਨਹੀਂ ਹੈਗਾ ਤੁਸੀਂ ਜਦੋਂ ਵੀ ਮਰਜ਼ੀ ਆ ਕੇ ਆਪਣਾ ਇੱਕ ਹਫ਼ਤਾ ਪਹਿਲਾਂ ਦੱਸ ਕੇ ਤੁਸੀਂ ਬੁੱਕ ਕਰਾ ਸਕਦੇ ਹੋ ਅਤੇ ਪ੍ਰੋਗਰਾਮ 'ਚ ਆ ਸਕਦੇ ਹੋ ਧੰਨਵਾਦ ਜਮਲਾ ਜੀ ਇਹ ਚੌਹਾਨ ਜੀ ਮੇਰਾ ਖਿਆਲ ਤੁਹਾਨੂੰ ਫਿਰ ਕੱਟਣਾ ਪਊਗਾ ਅਤੇ ਚਲੋ ਕਰ ਲਓ ਗੱਲ ਪੂਰੀ ਤੁਸੀਂ ਦੇਖੋ ਜੀ ਇਸ ਵਿੱਚ ਹਾਂਜੀ ਜੋ ਗੱਲ ਸੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਅੱਜ ਜਿੰਨੀ ਮੈਂ ਉੱਥੋਂ ਤੁਸੀਂ ਕਿਹਾ ਨਾ ਉੱਥੋਂ ਆਇਆ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਸਾਰੀ ਆਪਣੇ ਆਪਣੀ ਕੋਸ਼ਿਸ਼ ਕਰਨੀ ਆ ਇਸ ਵੇਲੇ ਉਹਨਾਂ ਨੇ ਆ ਕੇ ਬੜੇ ਬੜੇ ਫੰਡਿੰਗ ਵੀ ਕਰਨੀ ਆ ਖਰੀਦੇ ਜਾਣੇ ਆ ਬੜੇ ਬੜੇ ਨੋਟਾਂ ਤੇ ਵੋਟਾਂ ਦੀ ਬੜੀ ਉੱਥੇ ਭਰਮਾਰ ਚੱਲ ਰਹੀ ਆ ਇਸ ਕਰਕੇ ਅਸੀਂ ਅੱਜ ਦੇਖਣਾ ਚਾਹੇ ਕੋਈ ਵੀ ਡੇਰਾ ਕੋਈ ਵੀ ਇਨਸਾਨ ਆ ਕੋਈ ਵੀ ਆ ਪਹਿਲੀ ਗੱਲ ਤਾਂ ਇਹ ਹੈ ਵਿਕਦੇ ਅਸੀਂ ਆਪਣੇ ਆਪ ਆਪ ਆ ਆਪ ਵਿਕਦੇ ਆ ਠੀਕ ਹੈ ਪਹਿਲੀ ਗੱਲ ਇਹ ਆ ਸਾਡਾ ਕੋਈ ਸਟੈਂਡ ਹੋਵੇ ਕਿਸੇ ਚ ਹਿੰਮਤ ਨਹੀਂ ਕਿਸੇ ਦੀ ਕੋਈ ਜ਼ਰੂਰਤ ਨਹੀਂ ਕਿਸੇ ਕੋਈ ਜ਼ਰੂਰਤ ਨਹੀਂ ਆ ਕੇ ਇਹ ਗੱਲ ਕਹਿ ਦੇਵੇ ਇਸ ਕਰਕੇ ਅਸੀਂ ਇਹ ਦੇਖਣਾ ਹੈ ਕਿਹੜਾ ਕਿਹੜਾ ਸੱਜਣ ਸਾਡੇ ਕੰਮ ਆਇਆ ਕਿਹੜਾ ਕਿਹੜਾ ਕੋਈ ਲੋਕਲ ਬੇਸ 'ਤੇ ਵੀ ਚਾਹੇ ਕੋਈ ਕੌਂਸਲਰ ਆ ਚਾਹੇ ਕੋਈ ਸਰਪੰਚ ਆ ਸਰਪੰਚਾਂ ਦੀਆਂ ਉੱਥੇ ਵੱਡੀਆਂ ਪੈ ਰਹੀਆਂ ਸਰਪੰਚਾਂ ਨੂੰ ਵੀ ਬੜੀ ਸਪੋਰਟ ਹੋ ਰਹੀ ਆ ਬਾਕੀ ਜਿਹੜੇ ਕੌਂਸਲਰ ਉਹਨਾਂ ਨੂੰ ਵੀ ਹੋੜ ਹੋ ਰਹੀ ਆ ਇਸ ਕਰਕੇ ਅੱਜ ਜਿਹੜਾ ਅਸੀਂ ਜਿੱਥੇ ਖੜ੍ਹੇ ਹਾਂ ਬੜਾ ਇੱਕ ਕ੍ਰਿਟੀਕਲ ਜਿਹਾ ਮਸਲਾ ਬਣਿਆ ਹੋਇਆ ਅਸੀਂ ਇੱਕ ਕੰਟਰੀ ਨੂੰ ਸਾਡਾ ਕੰਟਰੀ ਬਹੁਤ ਵਧੀਆ ਮਹਾਨ ਆ ਇਸ ਕਰਕੇ ਅਸੀਂ ਇੱਦਾਂ ਦੇ ਸ਼ੋਸ਼ਿਆਂ ਦੇ ਵਿੱਚ ਫਸ ਕੇ ਅਸੀਂ ਇਹੋ ਜਿਹਾ ਮਾਹੌਲ ਨਾ ਖੜ੍ਹਾ ਕਰ ਦਈਏ ਚਾਹੇ ਕੋਈ ਵੀ ਸੈਪਰੇਸ਼ਨ ਹੈ ਕੋਈ ਵੀ ਕੁਛ ਹੈ ਇਸ ਕਰਕੇ ਅੱਜ ਮਾਹੌਲ ਸਾਰਿਆਂ ਨੂੰ ਸਮਝੋ ਕੋਈ ਵੀ ਪੋਲੀਟੀਕਲ ਮੈਂ ਕਿਸੇ ਬੇਸ 'ਤੇ ਅੱਜ ਆਜ਼ਾਦ ਟੀਵੀ 'ਤੇ ਇਹ ਨਹੀਂ ਕਹਿ ਰਿਹਾ ਪੋਲੀਟੀਕਲ ਪਾਰਟੀ ਦੇ ਤੌਰ 'ਤੇ ਕਾਂਗਰਸ ਚੰਗੀ ਹੈ ਬੀਜੇਪੀ ਚੰਗੀ ਹੈ ਅਕਾਲੀ ਚੰਗੇ ਆ ਕੋਈ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਜਿੰਨੇ ਵੀ ਉੱਥੇ ਬੰਦੇ ਜਿੰਨੇ ਵੀ ਸਾਡੇ MLA ਜਿੰਨੇ ਵੀ ਸਾਡੇ MP ਅਸੀਂ ਸਾਰੇ ਹੰਡਾਏ ਹੋਏ ਹਨ ਕੀ ਕਿੰਨੇ ਕੰਮ ਕਰਦੇ ਹਨ ਕੀ ਉਹਨਾਂ ਨੇ ਨਹੀਂ ਕੀਤਾ ਅੱਜ ਸਾਨੂੰ ਜੇ ਸੋ ਕੇ ਸ਼ਰਾਬ ਕਰਕੇ ਨੋਟਾਂ ਦੇ ਨਾਲ ਤੋੜ ਕੇ ਅਸੀਂ ਇਹ ਕਿ ਬਾਬਾ ਸਾਹਿਬ ਨੇ ਕਲੇਸਾ ਇੱਕ ਵਾਰ ਬਾਬਾ ਸਾਹਿਬ ਨੇ ਇੱਕ ਸਾਨੂੰ ਹੱਕ ਦਿੱਤਾ ਸੀ ਵੋਟ ਦਾ ਅੱਜ ਇਹ ਵੋਟ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਵਰਤ ਰਹੇ ਹਾਂ ਉਹ ਜਿਹੜੀ ਵੋਟ ਹੈ ਇਹ ਆਪਣੇ ਹੱਕ ਲਈ ਨਹੀਂ ਵਰਤ ਰਹੇ ਅਸੀਂ ਵੋਟ ਆਪਣੇ ਵਰਤ ਕੇ ਉਹਨਾਂ ਨੂੰ ਅੱਗੇ ਲਿਜਾ ਰਹੇ ਹਾਂ ਉਹੋ ਜਿਹੇ ਵੋਟ ਅਸੀਂ ਆਪਣੇ ਭਾਈਚਾਰੇ ਲਈ ਵਰਤੀਏ ਇਨਸਾਨੀਅਤ ਨੂੰ ਅੱਗੇ ਲੈ ਕੇ ਜੇ ਵਰਤੀਏ ਫਿਰ ਅਸੀਂ ਬਹੁਤ ਵਧੀਆ ਇੱਕ ਖਾਸ ਸਾਡਾ ਤੇ ਭਾਗ ਸਾਡਾ ਫਿਰ ਹੋ ਸਕਦਾ ਫਿਰ ਪੁੱਛ ਕਰ ਸਕਦੇ ਹੈਲੋ ਜਗਦੇਵ ਜੀ ਹੈਲੋ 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 ਜਗਦੇਵ ਭਾਜੀ ਜਗਦੇਵ ਹਾਂਜੀ ਭਾਜੀ ਆਪਣੇ ਸਰਬਜੀਤ ਜੀ ਹਾਂਜੀ ਸਰਬਜੀਤ ਇਟਲੀ ਤੋਂ ਹਾਂਜੀ ਤੇ ਚੌਹਾਨ ਜੀ ਹੁਣਾਂ ਨੂੰ ਵੀ ਤੇ ਜਿਹੜੇ ਵੀਰ ਸਾਡੇ UP ਤੋਂ ਆਏ ਆ ਉਹਨਾਂ ਨੂੰ ਵੀ ਸਾਡੇ ਵੱਲੋਂ ਜੈ ਗੁਰਦੇਵ ਨਾਲੇ ਅਸੀਂ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਵੀ ਤੁਹਾਨੂੰ ਹਰ ਹਫ਼ਤੇ ਮੁਬਾਰਕਬਾਦ ਦਿਆ ਕਰਨੀਆਂ ਸੰਗਤਾਂ ਨੂੰ ਜੈ ਗੁਰਦੇਵ ਜੀ ਜਰੂਰ ਜੀ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਤੇ ਹੈਲੋ ਜਗਦੇਵ ਜੀ ਜਗਦੇਵ ਵੀਰ ਜੀ ਹਾਂਜੀ ਭੈਣ ਜੀ ਕੌਣ ਤੇ ਕਿੱਥੋਂ ਬੋਲ ਰਹੇ ਜੀ ਮੈਂ ਬੁਲਹੈਂਪਟਨ ਤੋਂ ਬੋਲਦੀ ਹਰਬੰਸ ਕੌਰ ਹਾਂਜੀ ਭੈਣ ਜੀ ਹਰਬੰਸ ਜੀ ਕੀ ਕਹਿਣਾ ਆਓ ਜੀ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ ਤੁਹਾਨੂੰ ਬਹੁਤ ਸਤਿਕਾਰ ਭਰੀ ਜਗਦੇਵ ਜੀ ਧੰਨਗਦੇਵ ਜੀ ਜੈਤੀਮ ਜੀ ਜੈ ਵਾਲਮੀਕੀ ਜੀ ਹਾਂਜੀ ਤੇ ਨਾਲ ਸਾਡੇ ਦੋਨੋਂ ਵੀਰ ਬੈਠਿਆਂ ਨੂੰ ਵੀ ਬੜੇ ਸਤਿਕਾਰ ਦੇ ਨਾਲ ਜਗਦੇਵ ਜੀ ਹਾਂਜੀ ਤੇ ਵੀਰ ਜੀ ਮੈਂ ਪਹਿਲਾਂ ਤਾਂ ਆਪਣੇ ਰਾਮਾ ਬਾਈ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੀ ਹਾਂ ਸਾਰੇ ਬਹੁਤ ਬਹੁਤ ਵਧਾਈਆਂ ਜੀ ਹਾਂਜੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਾਰੇ ਹੀ ਜਗਤ ਨੂੰ ਲੱਖ ਲੱਖ ਵਧਾਈਆਂ ਸਾਡੀ ਵੱਲੋਂ ਤੇ ਸਾਡੇ ਪਰਿਵਾਰ ਵੱਲੋਂ
ਜਿਸ ਤਰ੍ਹਾਂ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਪਾਵਨ ਵਚਨ ਹੈ ਨਾ ਜੀ, ਐਸਾ ਚਾਹੂ ਰਾਜ ਮੈਂ ਜਹਾਂ ਮਿਲੇ ਸਭ ਕੋ ਆਨੇ, ਛੋਟ ਵੱਡੇ ਸਭ ਸੰਗ ਬਸੇ ਰਵਿਦਾਸ ਰਹੇ ਪਰਸਨ। ਹੈਲੋ ਜੈਗਦੇਵ ਜੀ। ਹੈਲੋ ਜੈ ਗੁਰਦੇਵ, ਜੈ ਭੀਮ ਜੀ, ਮੈਂ ਸੁਰਿੰਦਰ ਚੱਲੀ ਬੋਲਦਾ ਜੀ। ਹਾਂਜੀ ਚੱਲੀ ਸਾਹਿਬ ਆਓ ਜੀ। ਹਾਂਜੀ ਚੱਲੀ ਜੀ ਆਓ ਜੀ ਵੀਰ ਜੀ। ਹਾਂਜੀ ਸਭ ਤੋਂ ਪਹਿਲਾਂ ਤਾਂ ਮੈਂ ਮਾਤਾ ਰਾਮਾ ਜੀ ਦੀ ਲੱਖ ਲੱਖ ਵਧਾਈ ਦਿੰਦਾ ਉਹਨਾਂ ਦੇ ਜਨਮ ਦਿਨ ਤੇ। ਸਾਰਿਆਂ ਤੁਹਾਨੂੰ ਵੀ ਜੀ। ਉਸ ਦੇ ਨਾਲ ਹੀ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਆ ਰਿਹਾ, ਉਹਦੇ ਲਈ ਵੀ ਸਮੂਹ ਜਗਤ ਨੂੰ ਵਧਾਈ ਦਿੰਦਾ। ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ। ਧੰਨਵਾਦ। ਜਿਹੜੇ ਤੁਸੀਂ ਕਿਤਾਬ ਦੀ ਗੱਲ ਕੀਤੀ ਸੀ ਬਾਬਾ ਸਾਹਿਬ ਜੀ ਦੇ, ਉਹ ਤਿੰਨਾਂ ਮਹਾਂਪੁਰਸ਼ਾਂ ਨੂੰ ਉਹ ਦਿੱਤੀ ਗਈ ਸੀ ਕਿਤਾਬ, ਨੰਦ ਨਾਰ, ਚੋਖਾ ਮੇਲਾ ਤੇ ਸ੍ਰੀ ਗੁਰੂ ਰਵਿਦਾਸ ਜੀ। ਸਾਡੇ ਤਿੰਨਾਂ ਇਹਨਾਂ ਮਹਾਂਪੁਰਸ਼ਾਂ ਨੂੰ ਉਹ ਕਿਤਾਬ ਬਾਬਾ ਸਾਹਿਬ ਵੱਲੋਂ ਭੇਟ ਕੀਤੀ ਗਈ ਸੀ ਜੀ। ਹਾਂਜੀ ਸਿਰਫ ਇੰਗਲੈਂਡ ਦੀ ਧਰਤੀ ਤੇ ਤੁਸੀਂ ਵੀ ਅੰਬੇਡਕਰ ਮੈਮੋਰੀਅਲ ਕਮੇਟੀ ਗ੍ਰੇਟ ਬ੍ਰਿਟੇਨ ਬਣਾ ਕੇ ਜੋ ਸਮਾਜ ਨੂੰ ਸੇਧ ਦਿੱਤੀ ਆ ਔਰ ਦੇ ਰਹੇ ਹਾਂ, ਤੇ ਤੁਹਾਨੂੰ ਵੀ ਸਲੂਟ ਆ, ਤੁਹਾਡੇ ਸਾਰੀ ਜਿਹੜੀ ਕਮੇਟੀ ਆ ਉਹਨੂੰ ਸਾਰਿਆਂ ਨੂੰ ਸਲੂਟ ਆ। ਤੇ ਹਾਂਜੀ ਸਾਡੇ ਅਰਵਿੰਦ ਜੀ, ਤੁਸੀਂ ਜਦ ਤੇ ਗੱਲ ਕਰਨੀ ਚਾਹੁੰਦੇ ਵੀ ਤੁਸੀਂ ਜਿਹੜਾ ਉੱਧਰੋਂ ਆਏ ਯੂ ਪੀ 'ਚੋਂ, ਅੱਜ ਸਾਡੇ ਭੈਣ ਭਰਾ ਜਿਹੜੇ ਦੇਖ ਰਹੇ ਤੁਹਾਨੂੰ ਵੀ ਇਸ ਤਰ੍ਹਾਂ ਉਹ ਕਹਿ ਰਹੇ ਆ ਕਿ ਯੂ ਪੀ 'ਚੋਂ ਉੱਥੇ ਸਾਡੀ ਭੈਣ ਮਾਇਆਵਤੀ ਵੀ ਉੱਥੋਂ ਹੋਈ ਆ, ਸਤਿਗੁਰੂ ਦਾਸ ਮਹਾਰਾਜ ਦਾ ਜਨਮ ਦਿਨ ਵੀ ਉਹ ਜਨਮ ਹੋਇਆ ਉੱਥੋਂ, ਲੇਕਿਨ ਸਾਡਾ ਜਿਹੜਾ ਸਮਾਜ ਆ ਉੱਥੋਂ ਅੱਗੇ ਕਿਸ ਤਰ੍ਹਾਂ ਤਰੱਕੀ ਵੱਲ ਕਿਉਂ ਨਹੀਂ ਜਾ ਰਿਹਾ, ਉੱਥੇ ਤਰੱਕੀ 'ਤੇ ਜਾਣਾ ਚਾਹੀਦਾ, ਕਿਸ ਤਰ੍ਹਾਂ ਹੋਣਾ ਚਾਹੀਦਾ, ਕੀ ਕਰਨਾ ਚਾਹੀਦਾ? ਨਹੀਂ ਅਬ ਜੋ ਹੈ ਵੀ ਇਹ ਰਹਾ ਹੈ ਕਿ ਪਹਿਲੇ ਉਹ ਤਰੱਕੀ ਪਰ ਨਹੀਂ ਜਾ ਰਹਾ ਥਾ ਸਮਾਜ, ਲੇਕਿਨ ਅਬ ਜੋ ਹੈ ਅਬ ਜਾ ਰਹਾ ਹੈ, ਖਾਸ ਕਰ ਨਏ ਲੋਗੋ ਮੇਂ, ਯੁਵਾਓਂ ਮੇਂ ਜੋ ਹੈ, ਸਤਿਗੁਰੂ ਰਵਿਦਾਸ ਕੋ ਲੇਕਰ, ਮਹਾਤਮਾ ਬੁੱਧ ਕੋ ਕੇ ਗਿਆਨ ਕੋ ਲੇਕਰ, ਔਰ ਸੰਤ ਕਬੀਰ ਕੇ ਗਿਆਨ ਕੋ ਲੇਕਰ, ਬਾਬਾ ਸਾਹਿਬ ਕੇ ਗਿਆਨ ਕੋ ਲੇਕਰ ਬਹੁਤ ਜਾਗਰੂਕਤਾ ਆਈ ਹੈ, ਔਰ ਬਹੁਤ ਤੇਜ਼ੀ ਕੇ ਸਾਥ ਜੋ ਹੈ ਇਨ ਸਭ ਕੇ ਜਨਮਦਿਨ ਮਨਾਏ ਜਾ ਰਹੇ ਹੈ। ਮੈਨੇ ਬਤਾਇਆ ਕਿ ਜਗ੍ਹਾ ਜਗ੍ਹਾ ਜੋ ਮੰਦਿਰ ਬਣ ਰਹੇ ਹੈ, ਵਹਾਂ ਪਰ ਤਿੰਨੋ ਚਾਰੋ ਮਹਾਂਪੁਰਸ਼ੋਂ ਕਾ ਕੋ ਇੱਕ ਪੋਰਟਰੇਟ ਲਗਾਈ ਜਾਂਦੀ ਹੈ, ਤਿੰਨੋ ਚਾਰੋ ਮਹਾਂਪੁਰਸ਼ੋਂ ਕੇ ਸਟੈਚੂ ਇੱਕ ਜਗ੍ਹਾ ਲਗਾਏ ਜਾ ਰਹੇ ਹੈ। ਤੋ ਇਹ ਸਾਰੀ ਚੀਜ਼ਾਂ ਹੋ ਰਹੀ ਹੈ। ਬੇਸਿਕਲੀ ਜੋ ਮੈਂ ਕਹਿਣਾ ਚਾਹ ਰਹਾ ਹਾਂ ਕਿ ਜੋ ਮਾਨਸਿਕ ਗੁਲਾਮੀ ਹੈ, ਉਹ ਮਾਨਸਿਕ ਗੁਲਾਮੀ ਵਿਚਾਰੋਂ ਕੀ ਗੁਲਾਮੀ ਹੈ, ਔਰ ਉਹ ਵਿਚਾਰੋਂ ਕੀ ਗੁਲਾਮੀ ਹਮੇ ਜੋ ਟੂਟੇਗੀ ਉਹ ਇਨ੍ਹੀਂ ਮਹਾਂਪੁਰਸ਼ੋਂ ਕੇ ਗੁਰੂਓਂ ਕੇ ਵਿਚਾਰੋਂ ਸੇ ਟੂਟੇਗੀ। ਜਬ ਜਿਤਨਾ ਜ਼ਿਆਦਾ ਇਨਕੇ ਵਿਚਾਰੋਂ ਕਾ ਗਿਆਨ ਕਾ ਪ੍ਰਚਾਰ ਪ੍ਰਸਾਰ ਲੋਗੋਂ ਕੇ ਬੀਚ ਮੇਂ ਹੋਗਾ, ਉਤਨੀ ਹੀ ਜ਼ਿਆਦਾ ਉਤਨੇ ਹੀ ਜਲਦੀ ਸੇ ਟੂਟੇਗੀ। ਔਰ ਜੋ ਅਸੀਂ ਕਾਲ ਵੱਲ ਜਾਵਾਂਗੇ ਜ਼ਰੂਰ, ਪਲੀਜ਼ ਹੈ ਇੱਥੇ ਤੁਸੀਂ ਬਾਅਦ ਗੱਲ। ਹੈਲੋ ਜਗਦੇਵ ਜੀ। ਹੈਲੋ ਹਾਂਜੀ ਸਰ, ਜੈ ਗੁਰਦੇਵ। ਜਗਦੇਵ ਜੀ, ਹਾਂਜੀ ਬਲਵੀਰ ਕਲੇਰ ਜੀ, ਜੈ ਭੀਮ ਵੀਰ ਜੀ ਆਓ ਜੀ। ਹਾਂਜੀ ਹਾਂਜੀ ਜੀ, ਬਲਵੀਰ ਕਲੇਰ ਬੋਲ ਰਿਹਾ ਕੌਸਾਲ ਤੋਂ। ਹਾਂਜੀ ਮੈਂ ਪਛਾਣ ਲਿਆ ਜੀ। ਹਾਂਜੀ ਅੱਜ ਇੱਕ ਮਹੀਨੇ ਦਾ ਤੁਹਾਡਾ ਉੱਤੇ ਟੀਵੀ ਦੇ ਉੱਤੇ ਨਾਂ ਲਿਖਿਆ ਗਿਆ ਤੁਹਾਡੇ ਉੱਤੇ। ਹਾਂਜੀ ਧੰਨਵਾਦ ਤੁਹਾਡਾ ਪਰਿਵਾਰ ਦਾ ਸਾਰੇ ਦਾ। ਹਾਂਜੀ ਕੋਈ ਗੱਲ ਨਹੀਂ ਜੀ। ਹਾਂਜੀ ਹਾਂਜੀ, ਹੋਰ ਸਾਰਿਆਂ ਨੂੰ ਚੌਹਾਨ ਸਾਹਿਬ ਨੂੰ ਵੈਲਕਮ, ਤੇ ਅਰਵਿੰਦ ਕੇ ਜੀ ਨੂੰ ਵੀ ਜੀ। ਅਰਵਿੰਦ ਕੇਜਰੀਵਾਲ ਨਹੀਂ ਹੈ ਜੀ, ਅਰਵਿੰਦ ਕੁਮਾਰ ਜੀ। ਹਾਂਜੀ ਜੀ ਜੀ, ਕੋਈ ਨੀ ਕੋਈ ਨੀ। ਹਾਂਜੀ ਹੋਰ ਵੀ ਜਿੰਨੇ ਮੇਰੀ ਫੈਮਿਲੀ ਬੈਠੀ ਵੋਚ ਕਰਦੀ ਤੁਹਾਨੂੰ, ਹੁਣ ਮੈਂ ਸਾਰਿਆਂ ਦੇ ਨਾਂ ਗਲਾਉਣ ਲੱਗਾ ਫਿਰ ਤਾਂ ਟਾਈਮ ਹੀ ਹੋ ਜਾਣਾ। ਠੀਕ ਆ। ਹਾਂਜੀ ਸਾਰਿਆਂ ਨੂੰ ਬਸ ਮੇਰੇ ਵੱਲੋਂ ਗੁਰੂ ਬਾਬਾ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੁਹਾਨੂੰ ਵੀ ਜੀ ਬਹੁਤ ਬਹੁਤ ਵਧਾਈਆਂ। ਓਕੇ ਜੀ, ਧੰਨਵਾਦ ਜੀ ਤੁਹਾਡਾ ਜੀ। ਇਹ ਸਨ ਬਲਵੀਰ ਕਲੇਰ ਸਾਊਥ ਹਾਲ ਤੋਂ, ਜਿਨ੍ਹਾਂ ਨੇ ਇੱਕ ਮਹੀਨੇ ਦਾ ਸਾਡੇ ਲਈ ਸਾਨੂੰ ਉਹਨੀ ਮਦਦ ਭੇਜੀ ਆ, ਅਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਉਸ ਪਰਿਵਾਰ ਦਾ। ਅਤੇ ਜਿਸ ਤਰ੍ਹਾਂ ਭੈਣ ਸੱਤਿਆ ਮੈਮੀ ਨੇ ਇੱਕ ਮਹੀਨੇ ਦਾ ਸਾਡਾ ਜਿਹੜਾ ਸੇਵਾ ਭੇਜੀ ਹੈ ਸਾਨੂੰ, ਅਸੀਂ ਉਸ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਪਰਿਵਾਰ ਜਦ ਦਾ ਵੀ ਇੰਗਲੈਂਡ 'ਚ ਆਇਆ, ਉਹ ਸਤਿਗੁਰੂ ਦਾਸ ਮਹਾਰਾਜ ਦੇ ਮਿਸ਼ਨ ਆ, ਬਾਬਾ ਸਾਹਿਬ ਦੇ ਮਿਸ਼ਨ ਆ, ਭਗਵਾਨ ਵਾਲਮੀਕ ਮਹਾਰਾਜ ਦੇ ਮਿਸ਼ਨ ਆ, ਅਤੇ ਔਰ ਡੇਰਾ ਸੱਚਖੰਡ ਵੱਲਾਂ ਦੇ ਉਹ ਸੱਚੇ ਅਨਿਆਈ ਹੋ ਕੇ ਇਸ ਦੇ ਵੇਲੇ ਕੰਮ ਕਰ ਰਹੇ ਹਨ, ਅਤੇ ਉਸ ਬੀਬੀ ਨੂੰ ਵੀ ਪਰਮਾਤਮਾ ਤੰਦਰੁਸਤੀ ਬਖਸ਼। ਹੈਲੋ ਜੈਗਦੇਵ ਜੀ। ਹੈਲੋ ਹਾਂਜੀ ਹਾਂਜੀ ਭਾਅ ਜੀ, ਜੈਗਦੇਵ ਜੀ ਵੀਰ ਜੀ ਕੌਣ ਤੇ ਕਿੱਥੋਂ ਬੋਲ ਰਹੇ ਜੀ? ਇਹ ਭਾਅ ਜੀ ਰਕੇਸ਼ ਮਹਿਤੋਂ ਬੋਲ ਰਿਹਾ ਜੀ, ਠੀਕ ਹੋ ਜੀ? ਹਾਂਜੀ ਰਕੇਸ਼, ਹਾਂਜੀ ਰਕੇਸ਼ ਮਹਿਤੋ ਜੀ ਆਓ ਜੀ। ਹਾਂਜੀ ਹਾਂਜੀ ਜੀ, ਪਹਿਲਾਂ ਤਾਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਬਾਈ ਬਰਥਡੇ ਦੀਆਂ।
ਜਿਹਦੇ ਨਾਲ ਚੌਹਾਨ ਸਾਹਿਬ ਅਰਵਿੰਦ ਭਾਜੀ ਉਹਨਾਂ ਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਜੀ ਤੇ ਤੁਹਾਡਾ ਬਹੁਤ ਵਧੀਆ ਭਾਜੀ ਪ੍ਰੋਗਰਾਮ ਜਾ ਰਿਹਾ ਖਾਸ ਕਰਕੇ ਜਿਹੜਾ ਤੁਸੀਂ ਅੱਜ ਸੌਂਗ ਸੁਣਾਇਆ ਸੀਗਾ ਜੀ ਆਪਣੇ ਰਜਨੀਸ਼ ਕੁਮਾਰੀ ਦਾ ਬਹੁਤ ਵਧੀਆ ਸੌਂਗ ਸੀਗਾ ਭਾਜੀ ਜੀ ਤੇ ਬਾਕੀ ਪ੍ਰੋਗਰਾਮ ਤੁਹਾਡਾ ਹਰ ਵਾਰੀ ਜਿਹੜਾ ਬਹੁਤ ਵਧੀਆ ਹੁੰਦਾ ਹੈ ਤੁਹਾਡਾ ਗੀਤ ਵੀ ਐਂਡ ਤੇ ਅੱਜ ਤੁਹਾਡਾ ਗੀਤ ਵੀ ਲੱਗਣਾ ਹੈ ਰਿੱਕੀ ਮਾਨ ਵਾਲਾ ਉਹ ਤੁਹਾਡਾ ਵੀ ਐਂਡ ਤੇ ਗੀਤ ਲੱਗੂਗਾ ਰਕੇਸ਼ ਮਹਿਤੋ ਜੀ ਥੈਂਕ ਯੂ ਭਾਜੀ ਬਹੁਤ ਬਹੁਤ ਮਿਹਰਬਾਨੀ ਜੀ ਤੇ ਬਾਕੀ ਵਧੀਆ ਤੋਂ ਵਧੀਆ ਪ੍ਰੋਗਰਾਮ ਪੇਸ਼ ਕਰਦੇ ਰਹੋ ਭਾਜੀ ਬਾਕੀ ਤੁਸੀਂ ਜਿੰਨੇ ਵੀ ਤੁਹਾਡੇ ਕੋਲ ਗੀਤ ਹਨ ਸੌਂਗ ਹਨ ਤੁਸੀਂ ਭਾਰਤ ਦੇਸ਼ ਦੀ ਧਰਤੀ 'ਤੇ ਜਿਹੜਾ ਪੰਜਾਬ ਦੇ ਵਿੱਚ ਜੈ ਭੀਮ ਚੈਨਲ ਚੱਲਦਾ ਆ 5 to 6 PM ਤੱਕ ਉੱਥੇ ਪ੍ਰੋਗਰਾਮ ਆ ਉੱਥੇ ਤੁਸੀਂ ਆਪਣੇ ਗੀਤ ਭੇਜ ਸਕਦੇ ਮੈਨੂੰ ਭੇਜੋ ਤਾਂ ਕਿ ਮੈਂ ਉੱਥੇ ਲਵਾ ਸਕਾਂ ਤੁਹਾਡੇ ਗੀਤ ਜ਼ਰੂਰ ਭਾਜੀ ਧੰਨਵਾਦ ਬਹੁਤ ਮਿਹਰਬਾਨੀ ਜੀ ਓਕੇ ਥੈਂਕ ਯੂ ਭਾਈ ਥੈਂਕ ਯੂ ਧੰਨਵਾਦ ਜੀ ਜਿੰਨੇ ਸਾਡੇ ਕਲਾਕਾਰ ਹਨ ਜਾਂ ਰਾਈਟਰ ਹਨ ਇਹਨਾਂ ਦਾ ਵੀ ਜਿਹੜਾ ਆਪਣੇ ਕੋਲ ਮਿਹਨਤ ਕਰਦੇ ਹਨ ਸਾਡਾ ਫਰਜ਼ ਬਣਦਾ ਇਹਨਾਂ ਦਾ ਵੀ ਹੌਸਲਾ ਅਫਜ਼ਾਈ ਕਰਨਾ ਕਿਉਂਕਿ ਇਹੀ ਦਿਨ ਹੁੰਦੇ ਆ ਉਹਨਾਂ ਨੇ ਇਹ ਨਹੀਂ ਕਿ ਪੈਸਾ ਕਮਾਉਣਾ ਹੁੰਦਾ ਲੇਕਿਨ ਉਹਨਾਂ ਦੇ ਜਿਹੜੇ ਗੀਤ ਆ ਉਹ ਇਹਨਾਂ ਬਣਾਏ ਬਣਾਏ ਅਲਮਾਰੀਆਂ 'ਚ ਨਾ ਪੈ ਰਹੇ ਇਹ ਹੈਲੋ ਜੈਗਦੇਵ ਜੀ ਹੈਲੋ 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 ਜੈਗਦੇਵ ਜੀ ਹਾਂਜੀ ਜੈ ਗੁਰਦੇਵ ਧੰਨ ਗੁਰਦੇਵ ਵੀਰ ਜੀ ਧੰਨ ਗੁਰਦੇਵ ਭੈਣ ਜੀ ਕੌਣ ਤੇ ਕਿੱਥੋਂ ਬੋਲ ਰਹੇ ਜੀ ਹਾਂਜੀ ਮੈਂ ਰਜਨੀਸ਼ ਕੁਮਾਰੀ ਜੀ ਇਟਲੀ ਤੋਂ ਬੋਲ ਰਹੀ ਹਾਂ ਜੀ ਹਾਂਜੀ ਭੈਣ ਜੀ ਆਓ ਜੀ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਵੀਰ ਜੀ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਮਾਤਾ ਰਾਮਾ ਬਾਈ ਜੀ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਮੁਬਾਰਕਾਂ ਜੀ ਤੁਹਾਨੂੰ ਵੀ ਜੀ ਸਤਿਗੁਰ ਜੀ ਦੇ ਪ੍ਰਕਾਸ਼ ਉਤਸਵ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਵੀਰ ਜੀ ਆਪਣੇ ਸਮਾਜ ਦੇ ਤੁਸੀਂ ਹੱਕ ਸੱਚ ਦੀ ਜਿਹੜੀ ਆਵਾਜ਼ ਜਨ ਜਨ ਤੱਕ ਪਹੁੰਚਾ ਰਹੇ ਆ ਆਪਣੇ ਮੀਡੀਆ ਦੇ ਰਾਹੀਂ ਉਹਦੇ ਲਈ ਤੁਹਾਡੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡੇ ਪ੍ਰੋਗਰਾਮ ਕੌਮ ਦੀ ਸੋਚ ਵਿੱਚ ਬਹੁਤ ਹੀ ਵਧੀਆ ਮਹੱਤਵਪੂਰਨ ਮੁੱਦਿਆਂ ਤੇ ਤੁਸੀਂ ਵਿਚਾਰ ਕਰਦੇ ਹੋ ਬਹੁਤ ਵਧੀਆ ਬੁਲਾਰੇ ਲੈ ਕੇ ਆਉਂਦੇ ਹੋ ਉਹਦੇ ਲਈ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰ ਜੀ ਮੇਰੇ ਗੀਤਾਂ ਰਾਹੀਂ ਦਿੱਤੇ ਹੋਏ ਮੈਸੇਜ ਨੂੰ ਤੁਸੀਂ ਸਮਾਜ ਤੱਕ ਜਿਹੜਾ ਪਹੁੰਚਾਉਣ ਦਾ ਕੰਮ ਕੀਤਾ ਉਹਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਅੱਜ ਹੀ ਮੇਰਾ ਇੱਕ ਲਿਖਿਆ ਹੋਇਆ ਇੱਕ ਗੀਤ ਬੇਗਮਪੁਰਾ ਵਸਾ ਕੇ ਛੱਡਾਂਗੇ ਰਿਲੀਜ਼ ਹੋਇਆ ਜੀ ਤੇ ਮੈਂ ਉਸ ਦੀਆਂ ਤੁਹਾਡੇ ਨਾਲ 2 ਲਾਈਨਾਂ ਸਾਂਝੀਆਂ ਕਰਨਾ ਚਾਹਾਂਗੀ ਜੇ ਤੁਹਾਡੀ ਜਿਆਦਾ ਨਹੀਂ ਸਿਰਫ 2 ਲਾਈਨਾਂ ਹੀ ਹਾਂਜੀ ਹਾਂਜੀ 2 ਲਾਈਨਾਂ ਜੀ ਜੀ ਸਤਿਗੁਰੂ ਰਵਿਦਾਸ ਨਾਨਕ ਕਬੀਰ ਸੱਚ ਦੀ ਮੰਜ਼ਲ ਵੱਲ ਖਿੱਚ ਗਏ ਲਕੀਰ ਸਤਿਗੁਰੂ ਰਵਿਦਾਸ ਨਾਨਕ ਕਬੀਰ ਸੱਚ ਦੀ ਮੰਜ਼ਲ ਵੱਲ ਖਿੱਚ ਗਏ ਲਕੀਰ ਝੰਡੇ ਉਹਨਾਂ ਰਾਹਾਂ ਉੱਤੇ ਜਾ ਕੇ ਗੱਡਾਂਗੇ ਝੰਡੇ ਉਹਨਾਂ ਰਾਹਾਂ ਉੱਤੇ ਜਾ ਕੇ ਗੱਡਾਂਗੇ ਬੇਗਮਪੁਰਾ ਤਵਈ ਵਸਾ ਕੇ ਛੱਡਾਂਗੇ ਬੇਗਮਪੁਰਾ ਤਵਈ ਵਸਾ ਕੇ ਛੱਡਾਂਗੇ ਬੇਗਮਪੁਰਾ ਤਵਈ ਵਸਾ ਕੇ ਛੱਡਾਂਗੇ ਬੇਗਮਪੁਰਾ ਤਵਈ ਵਸਾ ਕੇ ਥੈਂਕ ਯੂ ਜੀ ਥੈਂਕ ਯੂ ਜੀ ਤੁਹਾਡੀ ਆਵਾਜ਼ ਵੀ ਬਹੁਤ ਪਿਆਰੀ ਆ ਇਹ ਅਗਲੇ ਹਫ਼ਤੇ ਤੁਸੀਂ ਗੀਤ ਭੇਜੋ ਤਾਂ ਕਿ ਅਗਲੇ ਹਫ਼ਤੇ ਲਾਇਆ ਜਾ ਸਕੇ ਧੰਨਵਾਦ ਜੀ ਤੁਹਾਡਾ ਹੈਲੋ ਜਗਦੇਵ ਜੀ ਅੱਛਾ ਜੀ ਹਾਂਜੀ ਅਰਵਿੰਦ ਜੀ ਤੁਸੀਂ ਜੋ ਵੀ ਗੱਲ ਕਰਦੇ ਸੀ ਆਪਣੀ ਉਹ ਗੱਲ ਨੂੰ ਪੂਰਾ ਕਰੋ ਕਿਉਂਕਿ ਆਪਾਂ ਟਾਈਮ ਦੀ ਸਮਾਪਤੀ ਵੱਲ ਜਾ ਰਹੇ ਹਾਂ ਹਾਂਜੀ ਹਾਂ ਜੋ ਹੈ ਅਭੀ ਜੋ ਨਵੇਂ ਸਿਰੇ ਸੇ ਨਵੇਂ ਲੋਗੋ ਮੇ ਜੋ ਹੈ ਸਤਿਗੁਰੂ ਰਵਿਦਾਸ ਕੇ ਕਬੀਰ ਕੇ कि जो वाणियों का नए सिरे से अध्ययन हो रहा उसमें एक बहुत महत्वपूर्ण चीज़ अब नए सिरे से निकल के आ रही है कि जो है एक इम्पॉर्टेंट चीज़ है कि अब डी ब्राह्मणाइजेशन की का एक जो है एक दौर है कि इतिहास को या जो महापुरुषों की वाणी है उनके उनका ज्ञान है जो अभी तक हमारे सामने मौजूद था हाँ सही से या जो मौजूद हाँ। था जिसको हम समझ रहे हैं उसमें बहुत कुछ ढेर सारी चीज़ें मिला दी गई थी इधर उधर से जो है जैसे सदगुरु रविदास और सदगुरु कबीर के गुरु के बारे में कहा जाता है कि रामानंद जी उनके गुरु थे जबकि उनके समकालीन ही जो है दूसरे एक कवि थे नाभदास जिन्होंने भक्तमल नाम से एक जो है किताब लिखी थी उसी उस समय में उसमें उन्होंने बताया कि जो है वो गुरु नहीं थे उनके तो ये कहा जाता है कि जो है एक ब्राह्मणाइजेशन की टेंडेंसी थी कि हर चीज़ को हर ज्ञान परंपरा को ले जाके लोग जो है हथिया ले लेते थे और वो किसी न किसी तरीके से हेलो जगदेव जी हेलो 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 जगदेव जी ਜੀ ਗੁਰੂਦੇਵ ਰਮੇਸ਼ ਭਾਜੀ ਕੈਸੇ ਠੀਕ ਠਾਕ ਹੋ ਹਾਂਜੀ ਭਾਜੀ ਕੌਣ ਤੇ ਕਿੱਥੋਂ ਬੋਲ ਰਹੇ ਜੀ ਆਰਿਫ ਮਲਿਕ ਬੋਲ ਰਹੇ ਹਾਂ ਪੰਜਾਬ ਹਾਂਜੀ ਆਰਿਫ ਮਲਿਕ ਜੀ ਵੈਲਕਮ ਜੀ ਤੇ ਤੁਹਾਡਾ ਪ੍ਰੋਗਰਾਮ ਬਹੁਤ ਅੱਛਾ ਜਾ ਰਿਹਾ ਮੈਂ ਕਦੋਂ ਆ ਰਿਹਾ ਮੇਰੇ ਨਾਲ ਹਾਂਜੀ ਮੇਰੇ ਕੋਲ ਕਦੋਂ ਆ ਰਹੇ ਹੋ ਮੈਂ ਕੱਲ ਟੀਵੀ ਤੇ ਆਪਣਾ ਸ਼ੋਅ ਕਰ ਰਿਹਾ ਪੰਜਾਬੀ ਨੰਬਰ 1 ਜੀ ਸ਼ਾਮ ਦੇ 7 PM ਲਾਈਵ ਸ਼ੋਅ ਕਿੱਥੋਂ ਕਰ ਰਹੇ ਹਾਂ ਜੀ ਵੀਨਸ ਟੀਵੀ ਤੋਂ ਜੀ ਅੱਛਾ ਮੇਰੇ ਕੋਲ ਆ ਗਿਆ ਫੇਰ ਮਤ ਤੁਸੀਂ ਹਾਂ ਤੁਹਾਡੇ ਕੋਲ ਆ ਗਿਆ ਤੁਸੀਂ ਮਤ ਤੁਹਾਡਾ ਪਿਆਰ ਹੀ ਇੰਨਾ ਜ਼ਿਆਦਾ ਸੀ ਤੁਹਾਡੇ ਕੋਲ ਆ ਗਿਆ ਅਸੀਂ ਇਕੱਠੇ ਹੋ ਕੇ ਕਰਾਂਗੇ ਗੱਲ
ਇਨਸ਼ਾਅੱਲਾ ਥੈਂਕ ਯੂ ਵੈਰੀ ਮਚ ਮੁਲਾਕਾਤਾਂ ਹੁਣ ਹੁੰਦੀਆਂ ਰਹਿਣਗੀਆਂ ਮੈਂ ਵੀ ਹੁਣ ਵੀ ਨਸੀਬੀ ਦਾ ਹਿੱਸਾ ਵਾਂ ਧੰਨਵਾਦ ਜੀ ਆਰਫ ਮਲਕ ਜੀ ਅਤੇ ਇਹ ਜਿਹੜਾ ਸੰਗਲ ਤੋੜਿਆ ਇਹ ਸੰਗਲ ਗੁਲਾਮੀ ਦਾ ਤੋੜ ਕੇ ਅਸੀਂ ਜਿਹੜੀਆਂ ਲੀਆਂ ਪਾਈਆਂ ਉਹ ਲੀਆਂ ਦੇ ਉੱਤੇ ਚੱਲਦੇ ਰਹੀਏ ਅਤੇ ਸੱਚ ਦੀ ਆਵਾਜ਼ ਦੇ ਉੱਤੇ ਚੱਲਣਾ ਕੌਮ ਦੇ ਲਈ ਚੱਲਣਾ ਇਹੀ ਇੱਕ ਸਾਡਾ ਧਰਮ ਆ ਅਤੇ ਚੌਹਾਨ ਜੀ ਆਪਾਂ ਬ੍ਰੇਕ ਆਪਣਾ ਐਂਡ ਵੱਲ ਜਾ ਰਹੇ ਹਾਂ ਅਤੇ ਸਮਾਪਤੀ ਵੱਲ ਕੀ ਮੈਸੇਜ ਐਂਡ 'ਤੇ ਸ਼ੋਰਟ ਮੈਸੇਜ ਐਂਡ 'ਤੇ ਮੈਂ ਇਹ ਕਹਿਣਾ ਚਾਹੁੰਦਾ ਜਿਸ ਤਰ੍ਹਾਂ ਨੇ ਕਿਹਾ ਵੀ ਅੱਜ ਸਾਡਾ ਜੇ ਯੂਥ ਅਸਲੀਅਤ ਤੌਰ 'ਤੇ ਸਾਡਾ ਜੋ ਬਾਬਾ ਸਾਹਿਬ ਦਾ ਇਤਿਹਾਸ ਆ ਸਮਝ ਲਈਏ ਤਾਂ ਕਿ ਅੱਜ ਤੱਕ ਬਾਬਾ ਸਾਹਿਬ ਦਾ ਜੋ ਲਿਟਰੇਚਰ ਸੀ ਬਾਬਾ ਸਾਹਿਬ ਅੱਜ ਤੱਕ ਕਿਤੇ ਸਾਹਮਣੇ ਨਹੀਂ ਆਇਆ ਉਹ ਸਾਹਮਣੇ ਆ ਜਾਵੇ ਪ੍ਰੋਪਰ ਇੱਕ ਮੈਂ ਐਂਡ ਦੇ ਵਿੱਚ ਜੀ ਜੀ ਜਲਦੀ ਕਹਿਣਾ ਚਾਹੁੰਦਾ ਜੋ ਕੁਛ ਹੋ ਰਿਹਾ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਮਸਜਿਦ ਤੋਂ ਹਾਸਲ ਹੋਈ ਹਮਕੋ ਜੀ ਮਸਜਿਦ ਤੋਂ ਹਾਸਲ ਹੋਈ ਹਮਕੋ ਖਾਲੀ ਇਮਾਨ ਗਵਾ ਬੈਠੇ ਮੰਦਰ ਤੋਂ ਬਣਾਇਆ ਲੜ ਭਿੜ ਕਰ ਖਾਲੀ ਭਗਵਾਨ ਬਣਾ ਬੈਠੇ ਮਸਜਿਦ ਕੇ ਠੇਕੇਦਾਰੋਂ ਨੇ ਜੀ ਲੇ ਜੀ ਮਸਜਿਦ ਕੇ ਠੇਕੇਦਾਰੋਂ ਨੇ ਫਿਰ ਆਜ ਮੁਝੇ ਜੂੰ ਭੜਕਾਇਆ ਮਸਜਿਦ ਕੇ ਠੇਕੇਦਾਰੋਂ ਨੇ ਆਜ ਮੁਝੇ ਜੂੰ ਭੜਕਾਇਆ ਪੰਡਿਤ ਔਰ ਕਾਜੀ ਜਿੰਦਾ ਥੇ ਹਮ ਆਪਣੀ ਜਾਨ ਗਵਾ ਬੈਠੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਆਖਰ ਦੇ ਉੱਤੇ ਅਸੀਂ ਹੁਣ ਐਂਡ 'ਤੇ ਜਾ ਰਹੇ ਹਾਂ ਇਸ ਤੋਂ ਬਾਅਦ ਸਾਡੇ ਜਿਹੜੇ ਮੈਸੇਜ ਆ ਜਿਹੜੇ ਬਾਹਰਲੀਆਂ ਕੰਟਰੀਆਂ ਤੋਂ ਸਾਨੂੰ ਆਏ ਉਹ ਸੁਣਿਓ ਅਤੇ ਉਸ ਤੋਂ ਬਾਅਦ ਐਂਡ 'ਤੇ ਗੀਤ ਆਵੇਗਾ ਅਸੀਂ ਇੱਥੇ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ ਅਗਲੇ ਹਫ਼ਤੇ ਤੱਕ ਇਜਾਜ਼ਤ ਦਿਓ ਜਿਨ੍ਹਾਂ ਦੀਆਂ ਅਸੀਂ ਕੋਲਾਂ ਨਹੀਂ ਲੈ ਸਕੇ ਉਹਨਾਂ ਤੋਂ ਮਾਫ਼ੀ ਚਾਹੁੰਦੇ ਹਾਂ ਇੱਥੇ ਮੇਰੇ ਸਾਥੀ ਜੋ ਆਏ ਹਨ ਅਰਵਿੰਦ ਜੀ ਇੰਡੀਆ ਦੇ ਭਾਰਤ ਦੇਸ਼ ਦੀ ਧਰਤੀ ਤੋਂ ਚੌਹਾਨ ਜੀ ਮੇਰੇ ਵੀਰੇ ਤੋਂ ਅਤੇ ਅਸੀਂ ਸਾਰਿਆਂ ਵੱਲੋਂ ਆਪ ਨੂੰ ਜੈ ਗੁਰਦੇਵ ਧੰਨ ਗੁਰਦੇਵ